स्वागत। मैं हरजिंदर सिंह रंधावा, तुम देख रहे हो पंजाब टेलीविजन, और मेरे नाल सीनियर जर्नलिस्ट जी भास्कर जी और इंद्रप्रीत जी, दोनों नूं जी आए। बहुत बहुत शुक्रिया नंदा भाई। सत्श्रीकाल जी सारे। एवें भरम हुंदा वहम हुंदा कि सरकारां सियासतदान चलाउंदे। दरअसल किसी भी स्टेट नूं किसी भी देश नूं चलाउण दे विच अफसरशाही दा रोल बड़ा वड्डा हुंदा, ते पंजाब वर्गी स्टेट जिथे अनिश्चितता बार बार आउंदी रहिंदी आ उत्थे अफसरां दा रोल बहुत वड्डा, ब्यूरोक्रेसी दा रोल कदे घटा के देखिया नहीं जा सकदा। और जेकर असीं अज एक एडीजीपी दी गल करिए, तब्दीली दी, एडीजीपी जेल्स नूं बदलिया गया, ते इह कल्ला इक बदलाव नहीं आपां देख सकदे, इन्हां दिनां दे विच कुछ होर रौले भी आ। नवे चीफ सैकटरी भी मिलण वाले आ स्टेट नूं, क्योंकि 30 जून नूं रिटायर हो जाणा वीके जंजुआ ने, और जंजुआ साहब दे बाद विच कौन चीफ सेक्रेटरी होएगा और प्रशासन किस तरह का होएगा, ये चीफ सेक्रेटरी दे चेहरे चो ते मुख्यमंत्री दे प्रिंसिपल सेक्रेटरी दे चेहरे चो प्रभाषित होंदा है, नजर आउंदा है, निर्धारित होंदा। सो जंजुआ साहब का यत्न तो होगा ही कि उन्हां नूं कोई 2-3-4-5 साल की कोई टर्म मिल जाए। कमीशन कमीशन तो बहुते खाली रहे नहीं, हो सकता वह भी सुरेश कुमार वर्गी जगह जिहड़ी कदे कैप्टन दे प्रमुख प्रिंसिपल सकत्तर होंदे सी उस जगह ते नजर रखते हों। वैसे दो ना इन्हां दिनां दे विच चर्चा च ने, सरगोशियां च ने, एक तां हैगे ने कैप सिन्हा, KAP सिन्हा, बड़े चर्चित चेहरे ने, लेकिन अफसरशाही दे विच उन्हां दा कद काठ, उन्हां दे बारे दे विच उन्हां दी इमेज अक्स ओ किहो जिहा। आपां इह सारियां गल्लां दा जिक्र करदे आं कि पंजाब दे नवें चीफ सैकटरी वीके सिंह होणगे, जिहड़े पंजाब च है नहीं गे, डैपूटेशन ते ने, जां कैप सिन्हा दा वी दा लग सकदा। ते आपां प्रिंसिपल सैकटरी टू CM का जिक्र क्यों ना करिए, उन्होंने भी तो 31 जुलाई में रिटायर हो जाना, रौले उत्थे भी ने कि रवि भगत का दा लग सकता, उन्होंने थोड़ा जा स्टेप अप किया जा सकता। ये सारे मामले करने अगे, लेकिन जलंधर की इलैक्शन दे विच सुखबीर सिंह बादल सांझी प्रेस कॉन्फ्रेंस दौरान बसपा नाल कल उम्मीदवार का ना क्यों नहीं देंदे, ये चर्चा च आ गई गल। किधरे कोई भाईवाला ने शर्त तो नहीं रख दी उम्मीदवारों नूं लैके, कोई ऑब्जेक्शन तो नहीं? ये सारी गल तुहाडे नाल जदों अगे वधावांगे, ते बीजेपी ने भी अपने छोटे वड्डे आगुआं नूं जलंधर ठहिरन लई प्रबंध करने शुरू करते। होटलां दा चंगा सोहणा सीजन लग रहा, वैसे गर्मी दे दिनां च घट लगता है, पर सोहणा सीजन बण जूगा, महीना तां चलू। विसाखी दे उत्ते इस वारी सियासी पार्टियां पैर पछां खिंच गईआं। विसाखी दे उत्ते तलवंडी साबो, तख्त श्री दमदमा साहब दे विच ये पोलिटिकल जमातां अपना एजेंडा क्यों नहीं पेश कर रही कि जलंधर की इलेक्शन है जां कोई होर कारण है? लेकिन आपां प्रधानमंत्री वालों परिवारवाद ते छेड़ी गई गल नूं टच करदे तुरांगे। परिवारवाद कित्थे नहीं है, परिवारवाद ने पूरी पॉलिटिक्स खा ली, इहदे ते गल करदे आं। लेकिन आखिर दे विच कल कई दोस्तां मित्रां ने नॉक किया जिहड़े नौकरियां करदे, उह कहिंदे इहदे अर्थ क्यों नहीं कढे जी, 7:30 तों 2 इहनूं किवें लईए। हल्की गल वेखण लई वी की होया, सरकार दा अधिकार खेतर टाइम बदलते, पर सवाल उठने शुरू होए आ, ते ये सवाल आपां एड्रैस करांगे। भास्कर साहब, आपां तुहाडे जलंधर वल आउणा है, जलंधर दी गेड़ी इन्हां दिनां च बड़ी अहम हुंदी है, पर पहला मैं इंद्रप्रीत जी वल जावां। ये सत्ता दे गलियारिआं च सकत्तरेत दे विच, मिनी सकत्तरेत दे विच घुम्मदे घुमाउंदे रहिंदे आ। मैं 2-3 दिन तों इस खबर दे पिछे लग्गिया होया सीगा कि हुण पंजाब दे नवें चीफ सैकटरी कौण होणगे, जंजुआ साहब नूं कदे एडजस्ट कीता जाऊगा कि नहीं। जंजुआ साहब सुनिया दिल्ली नाल संबंध बहुत चंगे बना गया और वह उन्होंने काफ़ी पसंदीदा भी ने, कि मुख्यमंत्री दे नाल जंजुआ साहब नूं लाता जाऊगा, तो कि मुख्यमंत्री साहब उन्होंने लाना चाहते हैं कि नहीं, हुण मुख्यमंत्री साहब असर्ट करते हैं कि नहीं, अपनी मनवाते हैं कि नहीं, अजकल उन्हों का रुख किहो जिहा, ये सारिया तो इंद्रप्रीत जी खबरां हुंदियां ही ने। पंजाब की अफसरशाही निर्धारित मुख्यमंत्री करे जां कोई होर करे, वैसे उंज अफसरशाही च आम ही सुनिया जांदा कि किसी MLA का किसी MP का फोन आवे फर्क नहीं पैंदा, दिल्ली के किसी छोटे मोटे बंदे का भी आ जाए लफड़ा दफड़ी पै जाती, काम उस वेले होने लग पैंदे, नियुक्तियां छड्डो, इत्थे तां नीति फैसले भी ऐ ही हुंदे। गल तोरो जरा रंधावा साहब, सत श्री अकाल। तुसीं दो जिहड़ी क्वेश्चन कीते हैगे, एक तां पहला जिहड़ा ਬੀ ਚੰਦਰ ਸ਼ੇਖਰ ਹੋਰਾਂ ਦਾ ਜਿਨ੍ਹਾਂ ਨੂੰ ਹਟਾਇਆ ਗਿਆ ਸੀਗਾ, ਤੁਸੀਂ ਉਹਦਾ ਦੀ ਗੱਲ ਕੀਤੀ। ਬੀ ਚੰਦਰ ਸ਼ੇਖਰ ਨੂੰ ਬਹੁਤ ਸਾਰੇ ਅਖਬਾਰਾਂ ਨੇ ਅੱਜ ਇਹ ਲਿਖਿਆ ਹੈ ਕਿ ਬੀ ਚੰਦਰ ਸ਼ੇਖਰ ਨੂੰ ਇਸ ਕਰਕੇ ਹਟਾਇਆ ਕਿ ਉਹ ਲਾਰੈਂਸ ਬਿਸ਼ਨੋਈ ਵਾਲੀ ਜਿਹੜੀ ਇੰਟਰਵਿਊ ਹੈ, ਦੋ ਇੰਟਰਵਿਊ ਬੈਕ ਟੂ ਬੈਕ ਹੋਈਆਂ ਨੇ, ਉਹਦੇ ਕਰਕੇ ਹਟਾਇਆ।
ਪਰ ਮੈਨੂੰ ਥੋੜਾ ਜਿਹਾ ਉਹ ਲੱਗਦਾ ਕਿ ਇਹ ਸ਼ਾਇਦ ਨਹੀਂ ਹੈਗਾ। ਉਹ ਅਸਲ 'ਚ 2 ਕੁ ਦਿਨ ਪਹਿਲਾਂ ਧਿਆਨ ਤੁਹਾਡੇ ਹੋਏਗਾ ਕਿ ਆਪਣੇ ਹਾਲੇ ਬਹੁਤੀ ਨਹੀਂ ਆਈ, ਲੇਕਿਨ ਬਠਿੰਡਾ ਦੇ ਸਰਕਲ ਦੇ ਵਿੱਚ ਇੱਕ ਵੀਡੀਓਜ਼ ਬਹੁਤ ਜੇਲ੍ਹ 'ਚੋਂ ਨਿਕਲ ਕੇ ਆਈਆਂ ਨੇ, ਜਿਹਦੇ ਵਿੱਚ ਅੰਦਰ ਮਤਲਬ ਇਹ ਵੀਡੀਓ ਬਣਾਈਆਂ ਜਾ ਰਹੀਆਂ ਵੀ ਦੇਖੋ ਅੰਦਰ ਵੀਡੀਓ ਕਿਸ ਤਰ੍ਹਾਂ ਬਣ ਰਹੇ ਨੇ। ਹੋਰ ਜਿਹੜੇ ਬੰਦੇ ਵੀਡੀਓ ਬਣਾ ਰਹੇ ਨੇ ਉਹ ਦਿਖਾ ਰਹੇ ਵੀ ਆਹ ਦੇਖੋ, ਤੁਸੀਂ ਕਹੀ ਉਹਨੇ ਅੰਦਰ ਵੀਡੀਓ ਨਹੀਂ ਬਣਦੀਆਂ, ਆਹ ਦੇਖੋ ਸਾਰੇ ਜਗ੍ਹਾ ਤੇ ਵੀਡੀਓਜ਼ ਬਣਾਈਆਂ ਜਾ ਰਹੀਆਂ ਨੇ। ਉਸ ਨੂੰ ਲੈ ਕੇ ਅਚਾਨਕ ਕੱਲ ਫਿਰ ਜਿਹੜਾ ਹੈਗਾ ਇਹ ਮਤਲਬ ਤੁਰੰਤ ਹੀ ਉਹਨਾਂ ਨੂੰ ਏਡੀਜੀਪੀ ਵੀ ਚੰਦਰ ਸ਼ੇਖਰ ਨੂੰ ਬਦਲਤਾ। ਮੈਂ ਇਸ ਕਰਕੇ ਕਹਿ ਰਿਹਾ ਕਿ ਲਾਰੈਂਸ ਬਿਸ਼ਨੋਈ ਨੂੰ ਦੇ ਮਾਮਲੇ 'ਚ ਇਸ ਕਰਕੇ ਨਹੀਂ ਬਦਲਿਆ ਗਿਆ ਕਿਉਂਕਿ ਜਿਹੜੀ 29 ਤਰੀਕ ਨੂੰ 29 ਮਾਰਚ ਨੂੰ ਇੱਕ ਫੈਸਲਾ ਹੋਇਆ ਸੀਗਾ ਕਿ ਵੀ ਚੰਦਰ ਸ਼ੇਖਰ ਦੇ ਨਾਲ ਨਾਲ ਇੱਕ ਕੁਲਦੀਪ ਸਿੰਘ ਨੂੰ ਵੀ ਨਾਲ ਲਗਾਇਆ ਸੀਗਾ, ਜਿਹੜੇ ਲਾਰੈਂਸ ਬਿਸ਼ਨੋਈ ਵਾਲੀ ਐਪੀਸੋਡ ਹੈ ਉਹਦੀ ਜਾਂਚ ਕਰ ਰਹੇ ਨੇ ਕਿ ਉਹ ਲੀਕ ਹੋਇਆ ਕਿੱਥੋਂ, ਬਠਿੰਡੇ ਨਹੀਂ ਹੋਇਆ ਤਾਂ ਹੋਰ। ਇੰਦਰਪ੍ਰੀਤ ਜੀ, ਇੱਥੇ ਸਵਾਲ ਨਾ ਸਧਾਰਨ ਬੰਦਾ ਵੀ ਚੁੱਕ ਦਿੰਦਾ ਹੈ ਕਿ ਜੇਕਰ ਸਪੋਜ ਕਿਸੇ ਜੇਲ੍ਹ ਦੇ ਵਿੱਚੋਂ ਕੋਈ ਵੀਡੀਓ ਬਣਦੀ ਆ ਤੇ ਉਹਦੇ ਲਈ ਸਜ਼ਾ ਚੰਡੀਗੜ੍ਹ 'ਚ ਬੈਠੇ ADGP ਨੂੰ ਦੇਣੀ ਆ ਕਿ ਜੇਲ੍ਹ ਸੁਪਰਡੈਂਡੈਂਟ ਨੂੰ ਦੇਣੀ ਆ? ਉਂਝ ਵੈਸੇ ਜੇਲ੍ਹ ਦੇ ਸੁਪਰਡੈਂਡੈਂਟ ਨੇਗੀ ਸਾਹਿਬ BSF ਤੋਂ ਡੈਪੂਟੇਸ਼ਨ ਤੇ ਨੇ, ਮੈਨੂੰ ਲੱਗਦਾ ਕਿ ਇਹ ਕਰਨਗੇ ਜ਼ਰੂਰ, ਪਰ ਜਿਹੜੀ ਆ 5-4 ਦਿਨ ਦੇ ਵਿੱਚ ਇਨਕੁਆਇਰੀ ਰਿਪੋਰਟ ਆਉਣੀ ਆ DGP ਕੁਲਦੀਪ ਸਿੰਘ ਔਰ ਇਹਨਾਂ ਦੁਆਰਾ ਜਾਂਚ ਹੋ ਰਹੀ ਆ ਉਹਦੇ ਵਿੱਚ ਉਹਨਾਂ ਨੂੰ ਇੰਡਾਈਟ ਕਰਨਗੇ, ਹੋ ਸਕਦਾ ਵਾਪਸ ਭੇਜ ਦੇਣ ਜਾਂ ਉਹਨਾਂ ਦੇ ਵਿਭਾਗ ਨੂੰ ਵਾਪਸ ਭੇਜ ਕੇ ਲਿਖਣ ਕਿ ਇਹਨਾਂ ਦੇ ਖਿਲਾਫ਼ ਅਨੁਸ਼ਾਸਨੀ ਕਾਰਵਾਈ ਕਰੋ। ਪਤਾ ਨੀ ਹੁਣ ਡੈਪੂਟੇਸ਼ਨ ਤੇ ਆਏ ਬੰਦੇ ਖਿਲਾਫ਼ ਕੋਈ ਕਾਰਵਾਈ ਕੀਤੀ ਵੀ ਜਾ ਸਕਦੀ ਹੁੰਦੀ ਕਿ ਨਹੀਂ? ਮੈਂ ਇਹੀ ਰੰਧਾਵਾ ਸਾਹਿਬ ਤੁਹਾਨੂੰ ਕਹਿ ਰਿਹਾ ਸੀਗਾ ਕਿ ਜਿਹੜੀ ਉਹਨਾਂ ਨੂੰ ਇੰਡਾਈਟ ਕਰਨ ਦੀ ਗੱਲ ਹੈਗੀ ਹੈ ਵੀ ਜੇ ਤਾਂ ਦੇਖੋ ਇਹ ਪ੍ਰੂਵ ਹੋ ਹੀ ਗਿਆ ਕਿ ਹਾਂ ਲਾਰੈਂਸ ਬਿਸ਼ਨੋਈ ਵਾਲੀ ਜਿਹੜੀ ਇੰਟਰਵਿਊ ਹੈ ਉਹ ਬਠਿੰਡਾ ਜੇਲ੍ਹ ਤੋਂ ਹੀ ਹੋਈ ਹੈ, ਫਿਰ ਤਾਂ ਦੇਖੋ ਉਹਨਾਂ ਦੀ ਮੈਨੂੰ ਲੱਗਦਾ ਕਿ ਪੱਕਾ ਹੀ ਹੈ ਫਿਰ ਤਾਂ ਕਿ ਉਹਨਾਂ ਨੂੰ ਵਾਪਸ ਡੈਪੂਟੇਸ਼ਨ ਤੇ ਭੇਜਿਆ ਜਾਊ, ਸੋਰੀ ਵਾਪਸ ਆਪਣੇ ਰੀਪੈਟਰੀਏਟ ਕੀਤਾ ਜਾਊਗਾ, ਕਿਉਂਕਿ ਡੈਪੂਟੇਸ਼ਨ ਤੇ ਜਿਹੜਾ ਬੰਦਾ ਆਇਆ ਹੁੰਦਾ ਹੈ ਉਸਦੇ ਖਿਲਾਫ਼ ਕਾਰਵਾਈ ਉਹਦਾ ਪੇਰੈਂਟਲ ਡਿਪਾਰਟਮੈਂਟ ਹੀ ਕਰ ਸਕਦਾ ਤੇ ਉਹ ਕਿਉਂਕਿ BSF 'ਚੋਂ ਡੈਪੂਟੇਸ਼ਨ ਤੇ ਆਏ ਹੋਏ ਹੈ। ਇਸ ਕਰਕੇ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਖੁਦ ਤਾਂ ਨਹੀਂ ਕਰੇਗੀ, ਲੇਕਿਨ ਉਹਨਾਂ ਦੇ ਖਿਲਾਫ਼ ਕਰਨ ਵਾਸਤੇ ਜ਼ਰੂਰ ਕਹੇਗੀ BSF ਨੂੰ, ਉਹ ਚਿੱਠੀ ਜ਼ਰੂਰ ਲਿਖੀ ਜਾਏਗੀ ਕਿ ਇਹ ਬਹੁਤ ਸੁਰੱਖਿਆ ਨੂੰ ਲੈ ਕੇ ਮਾਮਲਾ ਸੀਗਾ ਤੇ ਇਸ ਕਰਕੇ ਇਹਨਾਂ ਦੀ ਚੂਕ ਹੈ ਵੱਡੀ, ਇਹਨਾਂ ਨੂੰ ਇਹਨਾਂ ਦੇ ਖਿਲਾਫ਼ ਵਿਭਾਗੀ ਕਾਰਵਾਈ ਕੀਤੀ ਜਾਏ। ਜਿਹੜੀ ਤੁਸੀਂ ਗੱਲ ਕੀਤੀ, ਦੇਖੋ ਸਕੱਤਰੇਤ ਦੇ ਵਿੱਚ ਠੀਕ ਹੈ ਹਰ ਬੰਦੇ ਦੀ ਹਰ ਪੱਤਰਕਾਰ ਦੀ ਇਹ ਨਿਗਾਹ ਜ਼ਰੂਰ ਰਹਿੰਦੀ ਹੈਗੀ ਹੈ ਕਿ ਯਾਰ ਨਵਾਂ ਚੀਫ ਸੈਕਟਰੀ ਕੌਣ ਹੈ, ਮੈਂ ਸਭ ਤੋਂ ਪਹਿਲਾਂ ਬ੍ਰੇਕ ਕਰਦਾ, ਇਹ ਬਹੁਤ ਇੰਟਰਸਟਿੰਗ ਰਹਿੰਦਾ ਹੈ ਹਮੇਸ਼ਾ ਹੀ ਤੋਂ ਹੀ ਰਹਿੰਦਾ, ਕਦੀ ਕਦੀ ਸਾਨੂੰ ਵੀ ਮੌਕਾ ਮਿਲ ਜਾਂਦਾ, 2-3 ਵਾਰ ਤਾਂ ਅਸੀਂ ਵੀ ਕਰ ਗਏ ਹਾਂ ਇਹ ਚੀਜ਼ਾਂ, ਲੇਕਿਨ ਆਮ ਤੌਰ ਤੇ ਕਈ ਵਾਰੀ ਇਦਾਂ ਚੂਕ ਹੋ ਵੀ ਜਾਂਦੀ ਹੈ ਕਿਉਂਕਿ ਕਈ ਜਿਹੜੀ ਜਿਵੇਂ ਹੁਣ ਅੱਜ ਕੱਲ੍ਹ ਦੋ ਜਿਹੜੇ ਸੱਤਾ ਦੇ ਦੋ ਕੇਂਦਰ ਬਣੇ ਹੋਏ ਆ, ਹੁਣ ਉਹ 'ਚ ਪਤਾ ਨਹੀਂ ਲੱਗਦਾ ਕਿ ਦਿੱਲੀ ਤੋਂ ਕਿਹਦਾ ਆਰਡਰ ਆ ਜਾਏ, ਕਿਉਂਕਿ ਜਦੋਂ ਇਹਨਾਂ ਨਾਲ ਵੀ ਗੱਲ ਚੱਲ ਰਹੀ ਸੀ VK ਜੰਜੂਆ ਹੋਰਾਂ ਦੀ, ਉਦੋਂ ਨਾ VK ਨੂੰ ਲਗਾਇਆ ਜਾ ਰਿਹਾ ਇਹਦੀ ਗੱਲ ਚੱਲ ਰਹੀ ਸੀ, ਇਸ ਕਰਕੇ ਸਾਰੇ ਪੱਤਰਕਾਰ VK ਸਿੰਘ ਦੀ ਗੱਲ ਕਰੀ ਜਾ ਰਹੇ ਸੀ ਕਿ VK ਸਿੰਘ ਨੂੰ ਡੈਪੂਟੇਸ਼ਨ ਤੋਂ ਵਾਪਿਸ ਭੇਜਿਆ ਜਾ ਰਿਹਾ ਸਟੇਟ ਦੇ ਵਿੱਚ ਤਾਂ ਕਿ ਉਹਨੂੰ ਚੀਫ ਸੈਕਟਰੀ ਲਗਾਇਆ ਜਾਏ, ਲੇਕਿਨ ਅਚਾਨਕ ਹੀ VK ਜੰਜੂਆ ਦਾ ਨਾਮ ਆ ਗਿਆ। ਉਹ ਸਾਨੂੰ ਹੀ ਨਹੀਂ, ਇਕੱਲੇ ਪੱਤਰਕਾਰਾਂ ਨੂੰ ਨਹੀਂ, ਬਾਕੀ ਸਾਰੇ ਜਿਹੜੇ ਈਵਨ ਅਫਸਰ ਹੈਗੇ ਆ ਉਹਨਾਂ ਨੂੰ ਵੀ ਬਹੁਤ ਹੈਰਾਨ ਕਰਨ ਵਾਲਾ ਸੀ ਵੀ ਇਹ ਨਾਂ ਕਿਵੇਂ ਆ ਗਿਆ, VK ਜੰਜੂਆ ਦਾ ਤਾਂ ਨਾਂ ਕਦੇ ਚੱਲ ਹੀ ਨਹੀਂ ਸੀ ਰਿਹਾ। ਸੋ ਮਤਲਬ ਮੇਰਾ ਕਹਿਣ ਤੋਂ ਭਾਵ ਹੈ ਕਿ ਉੱਥੇ ਹਮੇਸ਼ਾ ਹੀ ਇਹ ਚੱਲਦਾ ਰਹਿੰਦਾ ਹੈ ਕਿ ਹੋ ਸਕਦਾ ਇਸ ਵਾਰ ਵੀ ਜਿਹੜਾ ਕਿਹਾ ਜਾ ਰਿਹਾ। ਦੇਖੋ ਇਸ ਟਾਈਮ ਸਭ ਤੋਂ ਸੀਨੀਅਰ ਮੋਸਟ ਸਾਡੇ ਕੋਲ ਵਿਨੀ ਮਹਾਜਨ ਨੇ ਜੋ ਸੈਂਟਰ ਡੈਪੂਟੇਸ਼ਨ ਤੇ ਗਏ ਹੋਏ ਨੇ, ਉਹਨਾਂ ਨੂੰ ਤਾਂ ਪੱਕੇ ਤੌਰ ਮਤਲਬ ਹੈ ਹੀ ਹੈ ਕਿ ਸਰਕਾਰ ਸ਼ਾਇਦ ਉਹਨਾਂ ਨੂੰ ਨਾ ਲਗਾਏ। ਫਿਰ ਤੁਹਾਡੇ ਕੋਲ ਅਮ੍ਰਿਤ ਤਿਵਾੜੀ ਹੈਗੇ ਨੇ ਜਿਹੜੇ ਪਹਿਲਾਂ ਚੀਫ ਸੈਕਟਰੀ ਰਹਿ ਗਏ, ਉਹ ਇਸ ਸਰਕਾਰ ਦੇ ਵਿੱਚ ਰਹੇ ਨੇ 3 ਮਹੀਨੇ ਚੀਫ ਸੈਕਟਰੀ, ਔਰ ਬਜਟ ਉਹੀ ਪੇਸ਼ ਕਰਵਾ ਕੇ ਗਏ ਸੀਗੇ, ਫਾਈਨਾਂਸ ਦੇ ਬੜੇ ਅੱਛੇ ਮਾਹਿਰ ਨੇ, ਵੈਸੇ ਵੀ ਪ੍ਰਸ਼ਾਸਨਿਕ ਤੌਰ ਤੇ ਵੀ ਉਹਨਾਂ ਦਾ ਬੜਾ ਅੱਛਾ ਤਜਰਬਾ ਹੈਗਾ। ਤੀਸਰਾ ਜਿਹੜਾ ਦੇਖੋ ਉਹਨਾਂ ਤੋਂ ਬਾਅਦ ਜਿਹੜੇ 2-3 ਬੜੇ ਅਹਿਮ ਨਾਮ ਨੇ ਉਹ ਅਨੁਰਾਗ ਅਗਰਵਾਲ ਦਾ ਵੀ ਹੈਗਾ। ਅਨੁਰਾਗ ਅਗਰਵਾਲ ਵੀ ਬਹੁਤ ਸਖ਼ਤ ਅਫਸਰ ਗਿਣੇ ਜਾਂਦੇ ਨੇ, ਪਰ ਉਹਨਾਂ ਦੇ ਬਾਰੇ ਇਹੀ ਹੈ ਕਿ ਬਹੁਤਾ ਉਹ ਮਤਲਬ ਇਸ ਤਰ੍ਹਾਂ ਦਾ ਮਿਡਵੇ ਜਾ ਕਰਕੇ ਨਹੀਂ ਚੱਲਦੇ, ਉਹ ਫਿਰ ਚੱਲ ਆਪਣੀ ਓ ਚਲਾਉਂਦੇ ਆ, ਇਸ ਕਰਕੇ ਸ਼ਾਇਦ ਉਹਨਾਂ ਨੂੰ ਸਰਕਾਰ ਨਾ ਬਣਾਏ, ਕਿਉਂਕਿ ਜਿਹੜਾ ਚੀਫ ਸੈਕਟਰੀ ਹੁੰਦਾ ਨਾ ਜੀ ਇਹ ਸਰਕਾਰ ਦਾ ਚਿਹਰਾ ਕਿ ਸਰਕਾਰ ਕਿੱਦਾਂ ਦੀ ਹੋਏਗੀ, ਤੇ ਉਹ ਉਹਨਾਂ ਨੂੰ ਕਈ ਵਾਰੀ ਇਦਾਂ ਦੇ ਵੀ ਕੰਮ ਕਰਨੇ ਪੈਂਦੇ ਆ ਜਿਹੜੇ ਕੰਮ ਮਤਲਬ ਨਹੀਂ ਕੀਤੇ ਜਾ ਸਕਦੇ, ਉਹ ਕੋਈ ਵਿੱਚ ਵੱਲ ਵਿਚਾਲਾ ਵਾਲਾ ਰਾਹ ਕੱਢਦੇ ਆ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ। ਉਸ ਤੋਂ ਬਾਅਦ ਕੈਪ ਸਿਨਾ ਦਾ ਜਿਹੜਾ ਨਾਂ ਚੱਲ ਰਿਹਾ ਕਿ AP ਸਿਨਾ ਜਿਹੜਾ ਤੁਸੀਂ ਗੱਲ ਕੀਤੀ ਹੈ, ਉਹਨਾਂ ਦਾ ਜਿਹੜਾ ਨਾਂ ਚੱਲ ਰਿਹਾ ਉਹ ਇਸ ਕਰਕੇ ਚੱਲ ਰਿਹਾ ਹੈ ਕਿ ਉਹਨਾਂ ਦੀ ਸੈਂਟਰ ਤੇ ਡੈਪੂਟੇਸ਼ਨ ਤੇ ਹੋ ਗਈ ਸੀਗੀ ਤੇ ਸਰਕਾਰ ਨੇ ਉਹਨਾਂ ਨੂੰ ਇਸ ਕਰਕੇ ਰੋਕ ਲਿਆ ਕਿ
क्योंकि बजट पेश किया जाना है तो साढ़े कोई होर बंदा है नहीं, नवी सरकार है तो तुम ये उत्ते मतलब काम करो, असी तुहानू इत्थे ही कोई चंगी पोस्ट भी देवांगे। ये कह के उन्होंने रोक लिया। वो उत्थे पोस्टिंग हो चुकी सी उन्हां दी, बार बार उन्होंने लैटर लिखे सेंटर गवर्नमेंट ने कि तुसी ज्वाइन करो अदरवाइज तुहानू ब्लैकलिस्ट करता जाएगा, पर यह ज्वाइन नहीं किया इन्होंने तो इन्हों ब्लैकलिस्ट करता अजकल हूँ एफ सी आर ने। पर देखो ये मैनू थोड़ी जी कड़चन नज़र आती है क्योंकि दो मामले बहुत अहम ने, वो है ने फूड स्कैम जिहड़ा जिस भरत भूषण आशू होनी फसे हुए ने हुणी बाहर आए हैगे है, तो दूसरा हैगा एक्साइज। एक्साइज दे विच बहुत सवाल परसों चौथे बिक्रम मजीठिया होरां ने उठाए हैगे है, तो दोनों महकमियां दे विच जिहड़े प्रिंसीपल सैकटरी रहे ने वह के पी सिन्हा रहे ने, कि अजिही गल कोई आड़े आ सकती है उन्हां दी? मैनूं लगदा कि एक बहुत जदों कि टॉप मोस्ट पोस्ट के उत्ते देखो किसी तुसीं बंदे नूं लाना हुंदा है उदों सरकारां बहुत सारियां चीज़ां देखदियां ने कि उह बंदे दा रवैया किदां दा। इत्थे इंद्रबीर जी तुहाडे फ्लोर नूं मैं रोकणा नहीं, कौन पुछदा है, नंजुआ साहब दे खिलाफ केस पेंडिंग सीगे भावें उन्होंने कहा भी कोई पेंडिंग नहीं, उह तां बाद च जा के सैटल होया, जदों लाउणा हुंदा ला दित्ते जांदे। तुसीं कैब सिन्हा दी गल करदे हो, अजे रौले तां पै भी सकदे आ, भारत भूषण आशू के मामले च रौले पैंदे रहे कि आखिर सरकार ते विजिलेंस नूं रिपोर्ट कित्थों मिल रही है। शुरुआत दे विच सारे मामले नूं इह सोचिया गया इहदे विच भारत भूषण आशू कल्ले अगे वधदे रहे, जिथे भी एक जांच दूजी जांच तीजी जांच जिलियां तक फैली, फिर मन्निया जांदा सीगा कि क्लू कित्थों मिलदे। कल नूं कांग्रेसी भी प्रैस कॉन्फ्रेंसां करनगे, एक्साइज दे मामले च तुहानूं याद होणा ਇਹਨਾਂ ਨੂੰ ਸੱਦਿਆ ਗਿਆ ਸੀ, ਕੈਪ ਸੈਨਾ ਨੂੰ ਦਿੱਲੀ ਦੇ ਵਿੱਚ ਬੁਲਾਇਆ ਗਿਆ ਸੀ। ਇਹ ਕਦੇ ਮੇਰੇ ਖਿਆਲ ਜੇ ਮੈਂ ਗਲਤ ਨਹੀਂ ਤਾਂ ਕੈਪਟਨ ਅਮਰਿੰਦਰ ਸਿੰਘ ਦੀ ਪਤਨੀ ਦੇ ਨਾਲ ਵੀ ਦਿੱਲੀ ਦੇ ਵਿੱਚ ਉਹਨਾਂ ਦੇ ਰਹੇ ਨੇ ਸਹਾਇਕ ਵਜੋਂ, ਔਰ ਇਹਨਾਂ ਦੇ ਕਾਫੀ ਤਾਲੁਕਾਤ ਉੱਤੇ ਨੀਚੇ ਸਾਰੇ ਪਾਸੇ ਹੈਗੇ ਆ। ਪਰ ਸਵਾਲ ਇਸ ਗੱਲ ਦਾ ਵੀ ਹੈ ਜਦੋਂ ਅਗਲਿਆਂ ਲਾਉਣਾ ਹੁੰਦਾ ਫਿਰ ਉਹ ਜਮਾ ਘਟਾਓ ਨਹੀਂ ਕਰਦੇ, ਫਿਰ ਉਹ ਠਾ ਸੋਟਾ ਮਾਰਦੇ ਹੁੰਦੇ ਆ। ਪਰ ਇਹ ਗੱਲ ਵੀ ਤੁਹਾਡੀ ਬਿਲਕੁਲ ਦਰੁਸਤ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਕਿਸੇ ਨੂੰ ਵੀ ਲਾਇਆ ਜਾ ਸਕਦਾ, ਬਾਅਦ ਦੇ ਵਿੱਚ ਜਸਟੀਫਿਕੇਸ਼ਨ ਹੁੰਦੀ ਰਹਿੰਦੀ ਆ। ਅਜੇ ਤੇ ਡੀਜੀਪੀ ਸਾਹਿਬ ਵਾਲਾ ਮਾਮਲਾ ਨਹੀਂ ਸੁਲਝਿਆ, ਹੁਣ ਗੱਲ ਤੁਸੀਂ ਅੱਗੇ ਆਪਣੀ ਜਾਰੀ ਰੱਖੋ ਜ਼ਰਾ। ਹਾਂ, ਮੈਂ ਇਹੀ ਕਹਿ ਰਿਹਾ ਸੀ ਬਿਲਕੁਲ। ਦੇਖੋ ਮੇਰਾ ਇਹ ਮੰਨਣਾ ਹੈਗਾ ਕਿ ਦੇਖੋ ਚੀਫ ਸੈਕਟਰੀ ਜਿਹੜਾ ਹੁੰਦਾ ਉਹ ਹਮੇਸ਼ਾ ਸਰਕਾਰ ਦਾ ਚਿਹਰਾ ਹੁੰਦਾ, ਉਹ ਬਹੁਤ ਸੋਚ ਸਮਝ ਕੇ ਸਰਕਾਰਾਂ ਲਗਾਉਂਦੀਆਂ ਨੇ ਕਿਉਂਕਿ ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ ਨੇ ਜਿਹੜੇ ਉਹਨਾਂ ਦੇ ਆਪਣੇ ਪ੍ਰੋਗਰਾਮਸ ਨੇ ਦੇਖੋ ਉਹ ਉਹਨਾਂ ਦੇ ਆਧਾਰ ਤੇ ਚੱਲਦੇ ਆ। ਇਸ ਵਕਤ ਜਿਵੇਂ ਇਹ ਸਰਕਾਰ ਕਲੇਮ ਕਰਦੀ ਹੈ ਕੱਟੜ ਇਮਾਨਦਾਰ ਸਰਕਾਰ ਹੈ, ਕਰਪਸ਼ਨ ਤੇ ਨੋ ਟੋਲਰੈਂਸ ਹੋਏਗੀ ਸਾਡੀ ਨੀਤੀ ਹੈ ਇਹ, ਦੇਖੋ ਉਹ ਜਦੋਂ ਤੁਸੀਂ ਲੈ ਕੇ ਚੱਲਦੇ ਹੋ ਵੀ ਆਹ ਸਾਡੇ ਪ੍ਰੋਗਰਾਮ ਨੇ ਮੇਨ, ਉਹਦੇ ਵਿੱਚ ਫਿਰ ਤੁਸੀਂ ਕੋਈ ਇਹੋ ਜਿਹੇ ਅਫਸਰ ਨੂੰ ਲਗਾਓ ਜਿਨ੍ਹਾਂ 'ਤੇ ਕਦੇ ਵੀ ਉਂਗਲੀ ਉੱਠ ਸਕਦੀ ਹੈ। ਹਜੇ ਤਾਂ ਦੇਖੋ ਨਾ ਤਾਂ ਭਾਰਤ ਭੂਸ਼ਣ ਆਸ਼ੂ ਕਦੇ ਕੁਛ ਬੋਲਿਆ ਨਾ ਕੋਈ ਹੋਰ ਬੋਲਿਆ ਹੈਗਾ। ਕੱਲ੍ਹ ਨੂੰ ਸਪੋਜ਼ ਕਰੋ ਜੇ ਇਹ ਬੋਲ ਦਿੰਦੇ ਆ ਕਿ ਜੀ ਅਸੀਂ ਤੁਸੀਂ ਇਕੱਲੇ ਪੋਲੀਟੀਸ਼ਨਾਂ ਨੂੰ ਹੀ ਕਿਉਂ ਟੰਗਤਾ, ਜਿਹੜੀਆਂ ਪੋਲਿਸੀਆਂ ਥੱਲੋਂ ਆਉਂਦੀਆਂ ਨੇ ਉਹ ਤਾਂ ਅਫਸਰ ਹੀ ਬਣਾ ਕੇ ਭੇਜਦੇ ਨਾ, ਤੇ ਹੋ ਸਕਦਾ ਕਿ ਸਾਡੀ ਵੀ ਉਹਦੇ 'ਚ ਸ਼ਮੂਲੀਅਤ ਹੋਵੇ, ਲੇਕਿਨ ਅਫਸਰਾਂ ਦੀ ਵੀ ਤਾਂ ਮਤਲਬ ਉਹ ਰਹਿੰਦੀ ਹੈ ਨਾ। ਜੇ ਮੰਨ ਲਓ ਅਫਸਰ ਕੋਈ ਨਹੀਂ ਚਾਹੁੰਦਾ, ਉਹ ਕਹਿੰਦਾ ਵੀ ਯਾਰ ਮੈਨੂੰ ਇਹ ਪਾਲਿਸੀ ਮਨਜ਼ੂਰ ਨਹੀਂ, ਉਹ ਆਪਣਾ ਡਾਈਸੈਂਟ ਨੋਟ ਲਿਖ ਦਿੰਦਾ ਉਹਦੇ 'ਤੇ ਕਿ ਮੈਨੂੰ ਇਹ ਮਨਜ਼ੂਰ ਨਹੀਂ, ਲੇਕਿਨ ਕਿਉਂਕਿ ਮਿਨਿਸਟਰ ਸਾਹਿਬ ਨੇ ਕਿਹਾ ਉਹਨਾਂ ਨੇ ਓਵਰ ਰੂਲ ਕੀਤਾ ਮੇਰੇ, ਉਹਨਾਂ ਨੂੰ ਉਹ ਕਰ ਸਕਦੇ ਆ। ਤਾਂ ਮੈਨੂੰ ਲੱਗਦਾ ਕਿ ਉਦੋਂ ਇਹਨਾਂ ਮਾਮਲਿਆਂ 'ਚ ਹਜੇ ਇੱਦਾਂ ਦਾ ਕੁਛ ਨਹੀਂ ਹੋਇਆ ਹੋਇਆ, ਕਿਉਂਕਿ ਈਡੀ ਨੇ ਕੈਪ ਸਿਨਹਾ ਹੋਰਾਂ ਨੂੰ ਵੀ ਬੁਲਾਇਆ ਸੀਗਾ ਉਸ ਤੋਂ ਬਾਅਦ, ਲੇਕਿਨ ਉਹ ਠੱਪ ਹੋ ਗਿਆ, ਅੱਗੇ ਚੱਲਿਆ ਨਹੀਂ ਹੈ ਕਿਉਂਕਿ ਪੰਜਾਬ ਦੇ ਵਿੱਚ ਉਹ ਐਕਚੁਅਲੀ ਚੱਲ ਹੀ ਨਹੀਂ ਰਿਹਾ। ਜਦੋਂ ਪੰਜਾਬ ਦੀ ਵਾਰੀ ਆਏਗੀ ਉਹ ਕੇਸ ਮੁੱਕਿਆ ਨਹੀਂ, ਉਹਦੇ ਵਿੱਚ ਸਸੋਦੀਆ ਅੰਦਰ ਹੈ, ਉਹਦੇ ਵਿੱਚ ਵਿਜੇ ਨਾਇਰ ਅੰਦਰ ਹੈ। ਵਿਜੇ ਨਾਇਰ ਪੰਜਾਬ ਦੇ ਵਿੱਚ ਵੀ ਪ੍ਰਭਾਵੀ ਸੀਗੇ, ਵਿਕਰਮ ਮਜੀਠੀਆ ਇਲਜ਼ਾਮ ਲਾ ਰਹੇ ਨੇ, ਤੋ ਇਸ ਕਰਕੇ ਮੈਨੂੰ ਲੱਗਦਾ ਕਿ ਇਹ ਚੈਪਟਰ ਅਜੇ ਕਲੋਜ਼ ਨਹੀਂ ਹੋਇਆ। ਪਰ ਜਿਹੜੀ ਦੂਜੀ ਗੱਲ ਕਹੀ ਉਹ ਬੜੀ ਅਹਿਮ ਆ, ਮੈਂ ਉਹਦੇ 'ਚ ਇੱਕ ਲਾਈਨ ਜ਼ਰੂਰ ਜੋੜ ਦਿਆਂ। ਤੁਸੀਂ ਕਹਿ ਰਹੇ ਹੋ ਕਿ ਸਰਕਾਰਾਂ ਬਹੁਤ ਸੋਚ ਵਿਚਾਰ ਕੇ ਲਾਉਂਦੀਆਂ, ਮੈਨੂੰ ਲੱਗਦਾ ਜੇ ਸੋਚ ਵਿਚਾਰ ਕੇ ਲਾਉਂਦੀਆਂ ਹੁਣ ਤਾਂ ਫਿਰ ਅਨਿਰੁੱਧ ਤਿਵਾੜੀ ਤੋਂ ਵਧੀਆ ਕਾਗਜ਼ਾਂ ਪੱਤਰਾਂ ਦਾ ਸਾਫ ਸੁਥਰਾ ਚਿਹਰਾ ਤੇ ਕੋਈ ਹੋ ਨਹੀਂ ਸਕਦਾ। ਮੈਨੂੰ ਲੱਗਦਾ ਅਨਿਰੁੱਧ ਤਿਵਾੜੀ ਬਹੁਤੇ ਘਰਾਂ ਦੇ ਵਿੱਚ ਜਾ ਕੇ ਰਿਪੋਰਟਾਂ ਦੇਣ ਲਈ, ਸਫਾਈਆਂ ਦੇਣ ਲਈ ਕਿੰਨੇ ਇਹਨੇ ਸੱਦ ਲਿਆ, ਕਦੇ ਉਹਨੇ ਸੱਦ ਲਿਆ, ਉਹ ਤੋਂ ਖਫਾ ਹੋ ਗਏ ਸੀ, ਮੈਨੂੰ ਯਾਦ ਹੈ। ਲੇਕਿਨ ਸਰਕਾਰਾਂ ਨੂੰ ਉਹ ਚਾਹੀਦਾ ਹੁੰਦਾ, ਉਹ ਮੰਥਨ ਕਰਕੇ ਸੋਚ ਸਮਝ ਕੇ ਲੱਭਦੀਆਂ ਕਿ ਕੋਈ ਚੰਗਾ ਜੱਜਮੈਨ ਮਿਲੇ, ਲੇਕਿਨ ਨਾਲ ਦੀ ਨਾਲ ਉਹ ਵਿੱਚੋਂ ਸਾਡੇ ਫਾਇਦੇ ਦੀਆਂ ਚੀਜ਼ਾਂ ਕੱਢ ਕੇ ਵੀ ਲਿਆਏ। ਇਹ ਗੱਲ ਮੈਂ ਵੀ ਕੇ ਜੰਜੂਆ ਸਾਹਿਬ ਲਈ ਬਿਲਕੁਲ ਨਹੀਂ ਕਹਿ ਰਿਹਾ, ਵਧੀਆ ਬੰਦੇ ਨੇ, ਉਹਨਾਂ ਨੇ ਸਟੇਟ ਨੂੰ ਚਲਾਇਆ, ਬੜਾ ਪੰਗੇ ਬੜੇ ਪਏ ਪਿਛਲੇ ਦਿਨਾਂ 'ਚ, ਜੰਜੂਆ ਸਾਹਿਬ ਨੇ ਥੋੜਾ ਪਾਏ, ਸਿਆਸਤਦਾਨਾਂ ਨੇ ਪਾਏ। ਹਾਂਜੀ, ਹੁਣ ਤੋਰੋ ਗੱਲ। ਮੈਂ ਇਹ ਇੱਕ ਇਸ ਤੋਂ ਇਲਾਵਾ ਫਿਰ ਇੱਕ ਨਾਮ ਜਿਹੜਾ ਹੋਰ ਚਰਚਾ 'ਚ ਫਿਰ ਦੁਬਾਰਾ ਹੈਗਾ ਉਹ ਵੀ ਕੇ ਸਿੰਘ ਦਾ ਫਿਰ ਹੈ,
कि उन्होंने सेंटर डेपूटेशन तो वापस भेजता जाए, चीफ सैकटरी लगाया जाए, और इंट्रस्टड भी ने। मेरी काफ़ी टाइम पहला उन्होंने गल भी हुई सी, जो एक्चुअली पहला उन्होंने नाँ चल रहा है, अमृत तिवाड़ी तो बाद जो चीफ सैकटरी बदले, तो मैं उन्होंने चल रहा है, तो मैं उन्होंने पूछा भी सगा कि उन्होंने अप्रोच किसी ने की है कि नहीं, तो उन्हें कहा कि हजे तक मैंने किसी ने अप्रोच नहीं किया, पर मैं इंट्रस्टड हाँ भी अगर कोई इस तरह का मैं मौका दे तो मैं आ सकता उ। देखो उन्होंने वीके सिंह भारी गलती कर रहे हैं, उन्होंने अप्रोच किन्ने करना, अप्रोच करना पैंदा वीके सिंह जी, अप्रोच करना पैंदा है, अप्रोच करो जे तुसी इंटरस्टेड हो, लगना चाहते हो, तुसी सरकार नू किन्ने सहाई हो सकते हो, ये एहसास कराओ जाके भी असी तुहाडे लई फायदेमंद किन्ने आ। इस वेले पास्टर साहब नाल जोड़ लिए, असी 16वें मिनट दाखिल हो गए। जिस तरीके नाल चीफ सैकटरी अपॉइंट करन तो पहले सरकार दी की इच्छा होनी चाहिए, सोचो अगर इस एडवर्टीजमेंट नू कढ़ना हुंदा सरकार ने ते की कहंदी, भावें वह एडवर्टीजमेंट अखबारों के नहीं छप सकती थी पर अफसरों के सर्कुलेट हो सकती थी, दिल्ली वालों का ताबेदार हो और दिल्ली वालों के हुक्म मुख्यमंत्री दे कोल सही तरीके पहुँचा सके, और जे मुख्यमंत्री ना मने तो मुख्यमंत्री कन्विंस करे कि यह हुक्म दिल्ली वालों का, यह तो करना ही पेगा। नवल अग्रवाल की उस फाइल के नाल की होया सीगा, नवल अग्रवाल की फाइल लैके वीके जनुआ ना गए थे कैबिनेट की मीटिंग, मुख्यमंत्री ने साफ तौर पर ना करती, और अज तक वो फाइल वो सवाल कि नवल अग्रवाल उन्होंने मीटिंगों के क्यों सी उदा ही रुल रहा है। वीके जंजुआ उन्होंने जब मुख्य सकत्र लाया गया सी, बिल्कुल ठीक कह रहे हो रंधावा जी, उन्होंने खिलाफ केस सीगा, और उस तो बाद उही जिहड़ा कंप्लेनेंट सीगा उन्होंने दोनों अपनी पटीशन वापस ले ली थी, सारे नूं पता है कंप्लेनेंट इन्ने साल बाद क्यों अपनी कंप्लेंट वापस लै लैंदा। हुण अनिरुद्ध तिवारी उन्होंने यह भी इस गल का भी जिक्र तुसीं करके हटे हो, जिस तरीके नाल उन्होंने एम्बैरेसमेंट होंदी सी उन्होंने लोगों के सामने हाथ जोड़ के खड़े होने वास्ते, जिहड़े कॉन्स्टिट्यूशनली ऑथराइज नहीं है उन्होंने सवाल जवाब करने वास्ते, यानी हुण क्राइटेरिया तो एको ही है कि किहड़ा इदां दा मुख सकत्तर बनाइए जिहड़ा दिल्ली वालियां दा ताबेदार होए और मुख्यमंत्री नूं सही तरीके नाल दिल्ली वाली वालियां दे ऑर्डर नूं कन्विंस कर सके। राघव चड्ढा दे उत्ते नोटिफिकेशन कढ़िया सीगा वीके जंजुआ उन्होंने, की होया उस नोटिफिकेशन दा, पर अगले ने कढ़न तो पहले कुछ नहीं पुछया, कढ़ता पर रुल गया कोई गल नहीं। उस तो अलावा भी वीके जंजुआ उन्होंने कई इस तरह की गल्लां कीतियां जिहड़ी साफ तौर पर यह लगता थी भी दिल्ली वाले उसके कहने ते करत दिती, लीगली बाद चो प्रॉब्लम आ गई। हुण एडीजीपी जेल की ट्रांसफर हुई, तुसीं यह देखो कि असीं यह कह रहे हैं कि अप्रैल 4 दे विच बठिंडा जेल तो कुछ हवालातियां ने एक वीडियो जी शेयर की सिर्फ दसन वास्ते कि जी वीडियो तो हजे भी बन सकती है। इस तो पहले लारेंस बिश्नोई के इंटरव्यू तो पहले तुहानूं देखो गोविंदवाल जेल दे विच गैंगवार हुंदा, उहदे विच दो गैंगस्टर मारे जाते हैं, तद भी एडीजीपी की ट्रांसफर नहीं होंदी, और जेल सुपरिटेंडेंट के खिलाफ तो एक्शन होंदा, एडीजीपी जेल नूं कदी नहीं बदलिया गया। मार्च 29 नूं ऑर्डर होंदा है कि हुण डीजी स्पैशल डीजी कुलदीप सिंह ते बी चंद्रशेखर हुण अपनी इस जांच की अगवाई करनगे, जिहड़े जेल दे विच्चों होए इंटरव्यू की गल सी। मार्च 29 तो बाद असीं अप्रैल 9 तो खड़े हाँ, यह तकरीबन 12 दिन हो गए, 3 दिन बाद रिपोर्ट आनी सी, और कल अचानक बी चंद्रशेखर उन्होंने चेंज करके ला दिता गया अरुण पाल उन्होंने। जब तो यह सरकार बनी है चार एडीजीपी जेल ट्रांसफर हो चुके हैं, जब यह सरकार बनी सी तद वरिंदर कुमार जेडे हुण डीजीपी विजिलेंस है वह सीगे, उस तो बाद हरप्रीत सिद्धू उन्होंने लाया गया, हरप्रीत सिद्धू उन्होंने तो बाद बी चंद्रशेखर उन्होंने बाद हुण अरुण पाल उन्होंने, इन्हों चारों के कार्यकाल के जेल के खास करके सिक्योरिटी अरेजमेंट को लैके सवाल उठते, और लारेंस बिश्नोई के इंटरव्यू तो बाद भी 24 मोबाइल फड़े गए थी पंजाब की जेलों तो, तद एक्शन नहीं होया, हुने एक्शन क्यों होया? मैनू यह लगता है कि लारेंस बिश्नोई के उन्हां दो बैक टू बैक इंटरव्यू के मुद्दे के उत्ते कोई पेच फसया होया, जिदे करके बी चंद्रशेखर उन्हां दी ट्रांसफर हुई। अप्रैल 4 दे उस वीडियो का या हवालातियां दे उस वीडियो का तो एक बहाना बनाया गया, जब गोविंदवाल जेल के गैंगवार तो बाद किसी की ट्रांसफर नहीं होंगी, तो इदा के मोबाइल फड़े जाने की घटनावान तो मैं लगता है बिल्कुल भरी पई है। और जेल मंत्री कौन ने? मुख्यमंत्री आप, मुख्यमंत्री की जेल के जिड़ी भी जिस तरीके हाईकोर्ट के भी टिप्पणी की गई कि जे जेल अगर थोड़े तो नहीं संभलती तो आप केंद्र सरकार को दे दीए, और कदों लाओगे रडार? अप्रैल 2011 तो यह केस पेंडिंग है, अज तक सरकार कोर्टा के जवाब नहीं दे सकी कि क्यों नहीं लाए वो जेडे सर्विलेंस सिस्टम कह लो या फिर रडार कह लो
फोन जैमर कह लो, वो हजे तक लगा नहीं पाए। यह सवाल कुछ होर है, दसिया कुछ होर जा रहा है। जांच जांच कमेटी बदलनी ते उस तो बाद एडीजीपी नू बदलना, ये दो पहलू हालांकि अजे भी वो बने हुए आ उस जांच दे विच, और एडीजीपी तां है ही ने, हालांकि उन्होंने नवी पोस्टिंग नहीं दिती गई। लेकिन मैं पहले मुद्दे ते आउणा, जिहड़ी अफसरशाही दे चेहरे वजों चीफ सैकटरी की गल, आम तौर पर मन्निया जांदा है कि सरकारां उस व्यक्ति नू लाउंदियां ने जिहड़ा सरकारां दे अक्स नू हर हाल च बचा के रखे, जिहड़े निजम कायदे पूरे जाणदा होवे, और जिहड़ा किसे भी ਤਰ੍ਹਾਂ ਦੀ ਨੈਗੇਟਿਵਿਟੀ ਨੂੰ ਐਡਰੈਸ ਕਰ ਸਕਦਾ ਹੋਵੇ। ਮੈਨੂੰ ਯਾਦ ਹੈ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਸੁਰੇਸ਼ ਕੁਮਾਰ ਨੂੰ ਆਪਣਾ ਪ੍ਰਮੁੱਖ ਪ੍ਰਿੰਸੀਪਲ ਸੈਕਟਰੀ ਲਾਇਆ ਸੀਗਾ, ਤੇ ਏਜੰਡਾ ਇਹੀ ਸੀਗਾ ਕਿ ਪਹਿਲੀ ਸਰਕਾਰ ਕੈਪਟਨ ਅਮਰਿੰਦਰ ਦੀ ਉਹ ਬੜੇ ਝਮੇਲਿਆਂ 'ਚ ਫਸ ਗਈ ਸੀ, ਇੰਪਰੂਵਮੈਂਟ ਟਰੱਸਟ ਘੁਟਾਲੇ ਤੋਂ ਲੈ ਕੇ ਹੋਰ ਮਾਮਲੇ, ਔਰ ਮੇਰਾ ਖਿਆਲ ਸੁਰੇਸ਼ ਕੁਮਾਰ ਦਾ ਇੱਕੋ ਹੀ ਕੰਮ ਸੀਗਾ ਕਿ ਉਹ ਕਿਸੇ ਵੀ ਐਸੀ ਐਕਟੀਵਿਟੀ ਨੂੰ ਨਜ਼ਰਸਾਨੀ ਕਰਨ ਔਰ ਉਹਨੂੰ ਰੋਕਣ। ਔਰ ਕੈਪਟਨ ਅਮਰਿੰਦਰ ਸਿੰਘ ਜੇ ਅੱਜ ਜੇ ਇਸ ਤਰ੍ਹਾਂ ਦੇ ਚੱਕਰਾਂ ਤੋਂ ਬਚੇ ਹੋਏ ਆ ਵੀ ਉਹਨਾਂ ਨੂੰ ਕਿਧਰੇ ਪੰਗੇ ਨਹੀਂ ਹੈਗੇ, ਹਾਲਾਂਕਿ ਜਾਂਚ ਤੁਹਾਨੂੰ ਵੀ ਪਤਾ ਵਿਜੀਲੈਂਸ ਤੋਂ ਲੈ ਕੇ ਕਿਸ ਕਿਸ ਪੱਧਰ ਤੇ ਆ, ਤੇ ਉਹ ਸੁਰੇਸ਼ ਕੁਮਾਰ ਵੱਲੋਂ ਹਰ ਮਾਮਲੇ ਨੂੰ ਬਰੀਕੀ ਨਾਲ ਦੇਖਿਆ ਜਾਣਾ। ਕੋਈ ਬਿਪਤਾ ਦੇ ਮੌਕੇ ਕੈਪਟਨ ਅਮਰਿੰਦਰ ਸਿੰਘ ਅਵੇਲੇਬਲ ਹੁੰਦੇ ਸੀ ਜਾਂ ਨਹੀਂ ਹੁੰਦੇ ਸੀ, ਮਾਮਲੇ ਐਡਰੈਸ ਹੋ ਜਾਂਦੇ ਸੀ, ਕਿਸੇ ਅਫਸਰ ਨੂੰ ਕਿਸੇ ਪੋਲੀਟੀਸ਼ੀਅਨ ਨੂੰ ਸੰਪਰਕ ਕਰਨਾ ਹੁੰਦਾ ਸੀ ਮੁੱਖ ਮੰਤਰੀ ਨੂੰ, ਤੇ ਉਹਨਾਂ ਨੂੰ ਲੱਗਦਾ ਸੀ ਕਿ ਸੁਰੇਸ਼ ਕੁਮਾਰ ਨੂੰ ਸੰਪਰਕ ਕਰ ਲਓ। ਸੁਰੇਸ਼ ਕੁਮਾਰ ਉਹ ਹਰ ਚੀਜ਼ ਨੂੰ ਨੋਟ ਕਰਦੇ ਸੀ, ਲੋੜ ਪੈਣ ਦੇ ਉੱਤੇ ਫੈਸਲੇ ਵੀ ਕਰਦੇ ਸੀ, ਮੁੱਖ ਮੰਤਰੀ ਕੋਲੋਂ ਉਹ ਵਰਬਲ ਆਰਡਰ ਵੀ ਲੈ ਲੈਂਦੇ ਸੀ, ਗੱਲਬਾਤ ਕਰਕੇ ਮਾਮਲੇ ਐਡਰੈਸ ਹੋ ਜਾਂਦੇ ਸੀ। ਇਸ ਸਰਕਾਰ ਦੇ ਵਿੱਚ ਜਿਹੜੀਆਂ ਪੰਗੇਬਾਜ਼ੀਆਂ ਨੇ ਉਹ ਇਸੇ ਕਰਕੇ ਵੀ ਆ ਕਿ ਤੁਸੀਂ ਜਿਹੜੇ ਜਾਣਕਾਰ ਨੇ, ਸਰਕਾਰਾਂ ਚਲਾਉਣ ਲਈ ਸਮਰੱਥ ਲੋਕ ਨੇ, ਉਹਨਾਂ ਨੂੰ ਦਰਕਿਨਾਰ ਕਰਕੇ ਅੱਗੇ ਵਧੋਗੇ। ਹਾਲਾਂਕਿ ਜੰਜੂਆ ਸਾਹਿਬ ਦੀ ਕਾਬਲੀਅਤ ਤੇ ਕੋਈ ਸ਼ੱਕ ਨਹੀਂ ਕੀਤਾ ਜਾ ਸਕਦਾ, ਔਰ ਵੱਡੀ ਗੱਲ ਨਹੀਂ ਕਿ ਜੰਜੂਆ ਸਾਹਿਬ ਸੁਰੇਸ਼ ਕੁਮਾਰ ਵਰਗੀ ਕੋਈ ਜਗ੍ਹਾ ਦੇ ਉੱਤੇ ਪਹੁੰਚ ਜਾਣ, ਉਹ ਮੁੱਖ ਮੰਤਰੀ ਦੇ ਪ੍ਰਮੁੱਖ ਪ੍ਰਿੰਸੀਪਲ ਸਕੱਤਰ ਵੀ ਬਣ ਸਕਦੇ ਨੇ, ਕਿਉਂਕਿ ਹੋਰ ਅਹੁਦਾ ਕੋਈ ਬਚਿਆ ਨਹੀਂ, ਤੇ ਕੋਈ ਨਾ ਕੋਈ ਆਰਾਮ ਸਨਮਾਨ ਤਾਂ ਮਿਲਣਾ ਚਾਹੀਦਾ ਔਖੇ ਦੌਰ 'ਚ, ਤੁਸੀਂ ਕਿਸੇ ਦੇ ਕਿਸੇ ਰਜੀਮ ਦਾ ਸਾਥ ਦਿੱਤਾ ਹੋਵੇ। ਇੰਦਰਪ੍ਰੀਤ ਜੀ ਕੁਝ ਕਹਿਣਾ ਚਾਹ ਰਹੇ, ਕਹਿ ਲਓ। ਮੈਂ ਇਹੀ ਕਹਿਣਾ ਚਾਹੁੰਦਾ ਸੀ ਕਿ ਜਿਹੜੀਆਂ ਤੁਸੀਂ ਉਹ ਗੱਲ ਕੀਤੀ ਹੈ ਕੈਪਟਨ ਅਮਰਿੰਦਰ ਸਿੰਘ ਦੇ ਵਿਜੀਲੈਂਸ ਦੇ ਜਿਹੜੇ ਦੋ ਕੇਸ ਚੱਲ ਰਹੇ ਨੇ, ਮੈਨੂੰ ਯਾਦ ਹੈ ਕਿ ਜਦੋਂ 2007 'ਚ ਸਰਕਾਰ ਬਦਲੀ ਸੀ ਉਦੋਂ ਉਸ ਤੋਂ ਪਹਿਲਾਂ ਸਿਰਫ ਇਹ ਦੋ ਹੀ ਫਾਈਲਾਂ ਸੀ ਜਿਹੜੀਆਂ ਚੌਧਰੀ ਜਗਜੀਤ ਸਿੰਘ ਜਦੋਂ ਲੋਕਲ ਬਾਡੀ ਮਿਨਿਸਟਰ ਸੀਗੇ ਉਹਨਾਂ ਨੇ ਡਾਇਰੈਕਟ ਸੀਐਮ ਤੋਂ ਕਢਵਾਈਆਂ ਸੀਗੀਆਂ, ਬਾਕੀ ਸਾਰੀਆਂ ਸੁਰੇਸ਼ ਕੁਮਾਰ ਦੇ ਥਰੂ ਜਾਂਦੀਆਂ ਸੀ, ਤੇ ਇਸ ਕਰਕੇ ਮੈਨੂੰ ਲੱਗਦਾ ਕਿ ਕਿਸੇ ਤੇ ਕੋਈ ਪੰਗਾ ਨਹੀਂ ਪਿਆ। ਇਹ ਦੋ ਫਾਈਲਾਂ ਤੇ ਜ਼ਰੂਰ ਪੰਗਾ ਪਿਆ ਸੀਗਾ ਕਿਉਂਕਿ ਇਹ ਦੋਨੋਂ ਉਹ ਡਾਇਰੈਕਟ ਲੈ ਕੇ ਗਏ ਸੀ। ਦੂਸਰੀ ਗੱਲ ਜਿਹੜੀ ਤੁਸੀਂ ਕਹੀ ਕਿ ਹਾਂ ਦੇਖੋ ਚੀਫ ਸੈਕਟਰੀ ਦੇ ਨਾਲ ਨਾਲ ਸਾਨੂੰ ਭੁੱਲਣਾ ਨਹੀਂ ਚਾਹੀਦਾ ਕਿ ਅਗਲੇ ਮਹੀਨੇ ਹੀ ਜਿਹੜੇ ਅਡੀਸ਼ਨਲ ਚੀਫ ਸੈਕਟਰੀ ਸੀ ਟੂ ਸੀਐਮ ਨੇ ਵੇਣੂ ਪ੍ਰਸਾਦ, ਉਹਨਾਂ ਨੇ ਵੀ ਰਿਟਾਇਰ ਹੋਣਾ। ਹੁਣ ਇਹ ਦੋ ਬੰਦੇ ਜਦੋਂ ਰਿਟਾਇਰ ਹੋਣੇ ਨੇ ਤਾਂ ਉਹਦੇ 'ਚ ਦੋ ਚੀਜ਼ਾਂ ਚੱਲ ਰਹੀਆਂ ਨੇ ਰੰਧਾਵਾ ਸਾਹਿਬ, ਉਹਦੇ 'ਚ ਇੱਕ ਤਾਂ ਇਹ ਹੈ ਕਿ ਜੰਜੂਆ ਸਾਹਿਬ ਨੂੰ ਮੁੱਖ ਪ੍ਰਿੰਸੀਪਲ ਸਕੱਤਰ ਬਣਾ ਕੇ ਉਹ ਪੋਸਟ ਕ੍ਰੀਏਟ ਕੀਤੀ ਜਾਏ ਜੋ ਸੁਰੇਸ਼ ਕੁਮਾਰ ਵਾਲੀ ਦੀ, ਉਹਨੂੰ ਇੱਥੇ ਲਗਾਇਆ ਜਾਏ, ਅਤੇ ਦੂਸਰੀ ਇਹ ਚੱਲ ਰਹੀ ਹੈ ਵੀ ਅਗਲੇ ਮਹੀਨੇ ਫਿਰ ਇਹ ਵੀ ਖਾਲੀ ਹੋ ਜਾਣੀ ਹੈ, ਅਤੇ ਇਹਨਾਂ ਨੂੰ ਤਾਂ ਸਾਰੇ ਕੰਮ ਕਾਰ ਦਾ ਪਤਾ ਹੀ ਹੈ, ਅਤੇ ਕਿਉਂ ਨਾ ਇਹਨਾਂ ਨੂੰ ਇਸੇ ਪੋਸਟ ਦੇ ਉੱਤੇ ਹੀ ਕ੍ਰੀਏਟ ਕਰਕੇ, ਇਹ ਵੀ ਇੱਕ ਚੱਲ ਰਿਹਾ ਹੈ। ਦੋਨੋਂ ਹੈਗੀਆਂ ਨੇ ਕਿਉਂਕਿ ਜਿਹੜੇ ਕਮਿਸ਼ਨ ਨੇ ਉਹ ਤਾਂ ਹੁਣ ਜ਼ਿਆਦਾ ਰਹੇ ਨਹੀਂ, ਸਿਰਫ ਇੱਕ PPSC ਦਾ ਮੇਰੇ ਖਿਆਲ ਰਹਿ ਗਿਆ, ਬਾਕੀ ਤਾਂ ਆਲਮੋਸਟ ਕਮਿਸ਼ਨ ਜਿਹੜੇ ਖਾਲੀ ਸੀਗੇ ਉਹ ਭਰੇ ਜਾ ਚੁੱਕੇ ਨੇ, ਕੋਈ ਹੋਰ ਬਣਾ ਲਾਂਗੇ। ਹਾਂ, ਕੋਈ ਨਵਾਂ ਕ੍ਰੀਏਟ ਹੀ ਕਰਨਾ ਪੈਣਾ ਹੈ, ਅਦਰਵਾਈਜ਼ ਕੋਈ ਰਿਹਾ ਨਹੀਂ ਹੈ। ਤਾਂ ਮੈਨੂੰ ਲੱਗਦਾ ਕਿ ਫਿਰ ਇੱਕ ਚਾਂਸ ਹੈਗਾ ਕਿ ਰਵੀ ਭਗਤ ਹੋੜਨ ਨੂੰ ਜਿਹੜਾ ਹੈਗਾ ਉਹ ਪ੍ਰਮੋਟ ਕਰਕੇ ਪ੍ਰਿੰਸੀਪਲ ਸੈਕਟਰੀ ਲਗਾਇਆ ਜਾਏ, ਅਤੇ ਜਿਹੜਾ ਇਹਨਾਂ ਦੋਨਾਂ 'ਚੋਂ ਕੋਈ, ਇਹ ਵੇਣੂ ਪ੍ਰਸਾਦ ਤੋਂ ਔਰ ਜਿਹੜੇ VK ਜੰਜੂਆ ਹੈਗੇ ਆ, ਇਹਨਾਂ ਨੂੰ ਜਿਹੜੀ ਹੈ ਚੀਫ ਮੁੱਖ ਸਕੱਤਰ ਦੇ ਤੌਰ 'ਤੇ ਇਹ ਪੋਸਟ ਕ੍ਰੀਏਟ ਕੀਤੀ ਜਾਏ ਔਰ ਉੱਥੇ ਇਹਨਾਂ ਨੂੰ ਐਡਜਸਟ ਕੀਤਾ ਜਾਏ। ਮਤਲਬ ਟਾਈ ਪੈ ਗਈ ਆ, ਵੇਣੂ ਪ੍ਰਸਾਦ ਅਤੇ ਜੰਜੂਆ ਸਾਹਿਬ ਲੜੀ ਜਾਣ, ਹੁਣ ਦੋਵਾਂ 'ਚੋਂ ਇੱਕ ਨੇ ਘਰ ਨੂੰ ਜਾਣਾ, ਘਰ ਨੂੰ ਜਾਣ ਨੂੰ ਜੀ ਕਿਸੇ ਦਾ ਨਹੀਂ ਕਰਦਾ। ਮੈਨੂੰ ਤਾਂ ਸਮਝ ਨਹੀਂ ਆਉਂਦੀ 60-60 ਸਾਲ ਨੌਕਰੀਆਂ ਕਰਨ ਤੋਂ ਬਾਅਦ ਬੰਦੇ ਰੱਜਦੇ ਕਿਉਂ, ਕੋਈ ਆਨੰਦ ਅਨੰਦ ਲੈਣ, ਸੈਰਾਂ ਸੁਰਾਂ ਕਰਨ। ਮੈਂ ਤਾਂ ਕਿੰਨੇ ਬਿਊਰੋਕਰੇਟਸ ਨੂੰ ਜਾਣਦਾ, ਜਦੋਂ ਵਿਹਲੇ ਹੋ ਜਾਂਦੇ ਆ ਫਿਰ ਉਹ ਤੁਹਾਡੇ ਨਾਲ ਸੰਪਰਕ 'ਚ ਵੀ ਹੁੰਦੇ, ਮੁਹੱਬਤ ਵੀ ਕਰਦੇ ਆ, ਬਹੁਤ ਜਦੋਂ ਕੁਰਸੀ ਤੇ ਹੁੰਦੇ ਆ ਉਦੋਂ ਧੌਣ ਦੇ ਵਿੱਚ ਪਤਾ ਨਹੀਂ ਕਿਹੜੀ ਐਸੀ ਜੈੱਲ ਲਾ ਲੈਂਦੇ ਆ, ਉਠਾ ਹੀ ਨਹੀਂ ਹੁੰਦੀ। ਫੋਨ ਵੀ ਇੰਝ ਲੱਗਦਾ ਜਿਵੇਂ ਇਹ ਰੀਚੇਬਲ ਹੀ ਹੈ ਨਹੀਂ, ਪਤਾ ਨਹੀਂ ਐਡੇ ਐਡੇ ਵੱਡੇ ਬੰਦੇ ਹੋ ਜਾਂਦੇ। ਮੈਨੂੰ ਤਾਂ ਸਵਾਦ ਆਉਂਦਾ ਜਦੋਂ ਕੋਈ ਬਹੁਤ ਧਾਕੜ ਜਿਹਾ ਰਿਟਾਇਰ ਹੁੰਦਾ ਨਾ, ਉਸ ਤੋਂ ਬਾਅਦ ਉਹਦਾ ਪਤਾ ਪੁਤਾ ਲੈਣ 'ਚ ਬੜਾ ਸਵਾਦ ਆਉਂਦਾ। ਭਾਸਕਰ ਸਾਹਿਬ ਛੱਡੀਏ ਪਰਾਂ, ਹਾਸਾ ਠੱਠਾ ਹੈ, ਕੋਈ ਬਿਊਰੋਕਰੇਟ ਗੁੱਸਾ ਨਾ ਕਰ ਜੇ, ਜੇ ਗੁੱਸਾ ਕਰੋਗੇ ਨਾ ਠੰਡਾ ਪਾਣੀ ਜ਼ਰੂਰ ਪੀ ਲਿਓ, ਕਿਉਂਕਿ ਸਾਡਾ ਤੇ ਵਿਚਾਰਿਆਂ ਦਾ ਇਹੀ ਹਾਲ ਹੈ, ਸਾਡੇ ਨਾਲ ਕਿਸੇ ਦੀ ਬਣਦੀ ਤਾਂ ਹੈ ਨਹੀਂ। ਭਾਸਕਰ ਸਾਹਿਬ
ਅਕਾਲੀਆਂ ਨੂੰ ਕੀ ਹੋ ਗਿਆ? ਤੁਹਾਡੇ ਸ਼ਹਿਰ 'ਚ ਇਲੈਕਸ਼ਨ ਚੱਲਣ ਡਈ ਆ, ਕੱਲ ਏਡੀ ਵੱਡੀ ਪ੍ਰੈਸ ਕਾਨਫਰੰਸ, ਸਾਰੇ ਲੀਡਰ ਸੀਗੇ, ਬਸਪਾ ਦੇ ਇੰਨੇ ਲੀਡਰ ਵੀ ਕਿਹੜੇ ਵੱਖ ਵੱਖ ਥਾਵਾਂ ਤੋਂ ਆਉਂਦੇ ਆ, ਇੱਕ ਜਗ੍ਹਾ ਇਕੱਠੇ ਹੋ ਪਏ ਸੀ। ਸੁਖਬੀਰ ਜੀ ਝੱਟ ਦੇਣੇ ਐਲਾਨ ਕਰਕੇ ਗਾਹ ਮਾਰਦੇ, ਕੰਪੇਨ ਸ਼ੁਰੂ ਹੁੰਦੀ, ਕੋਈ ਰੈਲੀ ਸ਼ਾਮ ਨੂੰ ਕਰਦੇ, ਏਦਾਂ ਹੀ ਬਣੇ ਬਣਾਈ, ਤੇ ਉਹ ਕਿਉਂ ਰਹਿ ਗਿਆ ਉਮੀਦਵਾਰ ਦਾ ਐਲਾਨ? ਹੈ ਕੋਈ ਮੰਗੇਬਾਜ਼ੀ? ਹੈ ਕੱਲ ਕੈਂਡੀਡੇਟ ਸਿਲੈਕਸ਼ਨ ਨੂੰ ਲੈ ਕੇ ਅਕਾਲੀ ਦਲ ਤੇ ਬਸਪਾ ਦੀ ਇੱਕ ਜੁਆਇੰਟ ਮੀਟਿੰਗ ਹੋਈ, ਹੋਈ ਮੀਟਿੰਗ ਬਸਪਾ ਦੀ ਪਾਰਟੀ ਦਫ਼ਤਰ ਦੇ ਵਿੱਚ, ਔਰ ਇਹ ਮੰਨਿਆ ਜਾ ਰਿਹਾ ਸੀ, ਇਹ ਤੇ ਸਾਰੀ ਫਾਰਮੈਲਿਟੀ ਹੈ, ਕਿਉਂਕਿ ਅਕਾਲੀ ਦਲ ਨੇ ਜਿਸ ਤਰੀਕੇ ਨਾਲ ਬਹੁਜਨ ਸਮਾਜ ਪਾਰਟੀ ਦੇ ਨਾਲ 2022 ਦੀ ਚੋਣਾਂ ਦੇ ਵਿੱਚ ਅਲਾਇੰਸ ਕੀਤਾ ਸੀ, ਔਰ ਉਸ ਤੋਂ ਬਾਅਦ ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟ ਬਾਰ ਬਾਰ ਚੇਂਜ ਕੀਤੇ ਸੀ, ਵੀ ਨਹੀਂ ਇੱਥੋਂ ਹੁਣ ਉਹ ਦੇਤੀ ਉਹਨਾਂ ਨੂੰ, ਹੁਣ ਅੱਗੇ ਉੱਥੇ ਜਾਓ, ਇਹ ਕਰੋ, ਤੇ ਲੱਗਦਾ ਆਇਆ ਸੀਗਾ ਵੀ ਕੱਲ ਕੈਂਡੀਡੇਟ ਸਿਲੈਕਸ਼ਨ ਦੇ ਵਿੱਚ ਕੋਈ ਬਹੁਤਾ ਮੁਸੀਬਤ ਆਉਣ ਵਾਲੀ ਹੈ ਨਹੀਂ, ਕਿਉਂਕਿ ਭੈਣ ਕੁਮਾਰੀ ਮਾਇਆਵਤੀ ਉਹਨਾਂ ਨੂੰ ਸ਼ਾਇਦ ਕਨਵਿੰਸ ਕਰ ਚੁੱਕੇ ਸੀਗੇ। ਪਰ ਕੱਲ ਦੀ ਮੀਟਿੰਗ ਦੇ ਵਿੱਚ ਬੜੀ ਅਜੀਬ ਜੀ ਗੱਲ ਹੋਈ, ਔਰ ਬਹੁਜਨ ਸਮਾਜ ਪਾਰਟੀ ਦੇ ਲੀਡਰਾਂ ਨੇ ਇੱਕ ਸ਼ਰਤ ਰੱਖੀ ਅਕਾਲੀ ਦਲ ਦੇ ਸਾਹਮਣੇ, ਅਕਾਲੀ ਦਲ ਦੇ ਸਾਹਮਣੇ ਇਹ ਸ਼ਰਤ ਰੱਖੀ ਕਿ ਜਿਹੜਾ ਵੀ ਕੈਂਡੀਡੇਟ ਤੁਸੀਂ ਲੋਕ ਸਭਾ ਦੀ ਚੋਣਾਂ ਦੇ ਵਿੱਚ ਬਣਾਓਗੇ, ਉਹ ਬਹੁਜਨ ਸਮਾਜ ਪਾਰਟੀ ਛੱਡ ਕੇ ਅਕਾਲੀ ਦਲ ਦੇ ਵਿੱਚ ਨਾ ਗਿਆ ਹੋਏ। ਇਸ ਗੱਲ ਤੋਂ ਥੋੜ੍ਹੀ ਜਿਹੀ ਓਬਜੈਕਸ਼ਨ ਤੇ ਹੋਈ, ਕਿਉਂਕਿ ਜਿਹੜੇ ਨਾਮਾਂ ਤੇ ਹਜੇ ਤੱਕ ਵਿਚਾਰ ਹੋ ਰਿਹਾ ਸੀ ਉਹ ਤਕਰੀਬਨ ਉਹੀ ਸੀਗੇ ਜੋ BSP ਛੱਡ ਕੇ ਅਕਾਲੀ ਦਲ ਦੇ ਵਿੱਚ ਆਏ ਸੀ, ਔਰ ਬਾਅਦ ਚੋਂ ਅਕਾਲੀ ਦਲ ਦੇ MLA ਵੀ ਬਣੇ, ਜਿਨ੍ਹਾਂ ਨਾਵਾਂ ਦੇ ਵਿੱਚੋਂ ਬਲਦੇਵ ਖਹਿਰਾ ਤੋਂ ਲੈ ਕੇ ਪਵਨ ਕੁਮਾਰ ਟੀਨੂ, ਡਾਕਟਰ ਸੁਖਵਿੰਦਰ ਸੁੱਖੀ, ਇਹ ਤਿੰਨ ਨਾਂ ਏਦਾਂ ਦੇ ਹੈਗੇ ਨੇ ਜਿਹੜੇ ਪਹਿਲੇ ਬਹੁਜਨ ਸਮਾਜ ਪਾਰਟੀ ਦੇ ਵਿੱਚ ਸੀਗੇ, ਬਾਅਦ ਚੋਂ ਅਕਾਲੀ ਦਲ ਜੁਆਇਨ ਕੀਤੇ। ਇਸ ਸ਼ਰਤ ਤੋਂ ਬਾਅਦ ਅਕਾਲੀ ਦਲ ਦੀ ਮੁਸੀਬਤਾਂ ਵੱਧ ਗਈ, ਕਿਉਂਕਿ ਅਦਰਵਾਈਜ਼ ਕੈਂਡੀਡੇਟ ਕੱਲ੍ਹ ਅਨਾਊਂਸ ਹੋ ਜਾਣਾ ਸੀਗਾ। ਉਸ ਤੋਂ ਬਾਅਦ ਹੁਣ ਨਾਵਾਂ ਜਿਹੜੇ ਨਾਵਾਂ ਦੇ ਵਿਚਾਰ ਹੋ ਰਿਹਾ, ਉਹਦੇ ਵਿੱਚ ਇੱਕ ਦੋ ਨਾਂ ਹੋਰ ਨਿਕਲ ਕੇ ਆਏ ਨੇ। ਇੱਕ ਨਾਂ ਤੇ ਹੈ ਉਹ ਜਿਹੜੇ ਸਰਵਨ ਸਿੰਘ ਫਿਲੌਰ, ਜਿਹਦੇ ਉੱਤੇ ਬਹੁਜਨ ਸਮਾਜ ਪਾਰਟੀ ਨੇ ਕੋਈ ਓਬਜੈਕਸ਼ਨ ਨਹੀਂ ਦਰਜ ਕੀਤੀ ਕਿ ਹਾਂ ਜੇ ਤੁਸੀਂ ਉਹਨਾਂ ਨੂੰ ਕੈਂਡੀਡੇਟ ਬਣਾ ਦਿੰਦੇ ਹੋ ਤੇ ਸਾਨੂੰ ਕੋਈ ਦਿੱਕਤ ਨਹੀਂ, ਪਰ ਸਰਵਨ ਸਿੰਘ ਫਿਲੌਰ ਉਹਨਾਂ ਦੇ ਨਾਂ ਤੇ, ਬਲਦੇਵ ਖੈੜਾ, ਪਵਨ ਕੁਮਾਰ ਟੀਨੂ ਉਹਨਾਂ ਨੂੰ ਓਬਜੈਕਸ਼ਨ ਹੈ। ਉਹ ਕਹਿੰਦੇ ਨਹੀਂ, ਜੇ ਤੁਸੀਂ ਇਹਨਾਂ ਨੂੰ ਕੈਂਡੀਡੇਟ ਬਣਾਇਆ ਨਾ ਤੇ ਫਿਰ ਸਾਡਾ ਵਿਰੋਧ ਦਾ ਸਾਹਮਣਾ ਤੁਹਾਨੂੰ ਕਰਨਾ ਪਏਗਾ, ਅਕਾਲੀ ਦਲ ਵਾਸਤੇ ਬੜੀ ਮੁਸੀਬਤ ਹੈ, ਬਹੁਜਨ ਸਮਾਜ ਪਾਰਟੀ ਦੀ ਵੋਟ ਬੈਂਕ ਨੂੰ ਆਪਣੇ ਨਾਲ ਰੱਖਣਾ ਤੇ ਚਾਹੁੰਦੇ ਨੇ, ਪਰ ਜਿਹੜੀ ਸ਼ਰਤ ਉਹਨਾਂ ਨੇ ਲਾਤੀ ਹੈ ਉਸ ਸ਼ਰਤ ਦੇ ਮੁਤਾਬਿਕ ਜੇ ਉਹਨਾਂ ਤਿੰਨਾਂ ਨਾਮਾਂ ਤੋਂ ਵਿਚਾਰ ਹੀ ਨਹੀਂ ਹੋ ਸਕਦਾ, ਚੌਥਾ ਨਾਂ ਲੱਭਣਾ ਬੜਾ ਔਖਾ ਹੈ। ਬਲਵਿੰਦਰ ਕੁਮਾਰ ਦੇ ਨਾਂ ਦੇ ਉੱਤੇ ਵੀ ਵਿਚਾਰ ਹੋਇਆ, ਬਲਵਿੰਦਰ ਕੁਮਾਰ ਜਿਹੜੇ ਪਹਿਲੀ 2019 ਦੇ ਵਿੱਚ ਲੋਕ ਸਭਾ ਚੋਣ BSP ਦੀ ਟਿਕਟ ਦੇ ਵਿੱਚ ਉੱਤੇ ਲੜੇ ਸੀ ਤੇ ਉਹ 2 ਲੱਖ ਤੋਂ ਜ਼ਿਆਦਾ ਵੋਟ ਲਿੱਤੀ ਸੀ, ਉਹਨਾਂ ਨੇ ਪੱਤਰਕਾਰ ਸਾਡੇ ਭਾਈਚਾਰੇ ਦੇ ਹੈਗੇ ਨੇ, ਲੇਕਿਨ ਉੱਥੇ ਵੀ ਇੱਕ ਪੰਗਾ ਹੈਗਾ ਕਿ ਉਹ ਅਕਾਲੀ ਦਲ ਦੇ ਸਿੰਬਲ ਦੇ ਉੱਤੇ ਲੜਨਗੇ ਕਿ ਨਹੀਂ ਲੜਨਗੇ, ਇਹ ਇੱਕ ਸਵਾਲੀਆ ਨਿਸ਼ਾਨ ਹੈਗਾ, ਕਿਉਂਕਿ ਉਹ ਹਜੇ ਤੱਕ ਪਾਸਪੋਰਟ ਸਾਹਿਬ ਹੈ ਤੇ ਗੁਸਤਾਖੀ ਹੈ, ਪਰ ਮੈਂ ਆਹ ਜਿਹੜਾ ਅੰਦਰ ਦੇ ਰੌਲਿਆਂ ਦਾ ਤੁਹਾਡਾ ਸੋਰਸ ਕੀ ਹੈ ਇਹ ਜ਼ਰੂਰ ਮਾੜਾ ਜਿਹਾ ਦੱਸ ਦਿਓ, ਵੀ ਪੁਖਤਾ ਹੀ ਸੋਰਸ ਹੈ ਨਾ, ਕਿਉਂਕਿ ਅਕਾਲੀ ਦਲ ਕਹੂਗਾ ਵੀ ਅੱਛਾ ਸਾਡੇ ਅੰਦਰ ਤਾਂ ਕੋਈ ਗੱਲ ਹੀ ਨਹੀਂ ਹੈ, ਭਾਸਕਰ ਸਾਹਿਬ ਨੇ ਰਿਉਮਰ ਫੈਲਾਤੀ ਹੈ ਜੀ। ਦੇਖੋ ਸੂਤਰ ਆਈ ਹੈ ਕਿ ਇਹ ਗੱਲ ਪੱਕੇ ਤੌਰ ਤੇ ਹੈਗੀ ਹੈ ਕਿ ਬਹੁਜਨ ਸਮਾਜ ਪਾਰਟੀ ਦੇ ਲੀਡਰਾਂ ਨੇ ਇਹ ਸ਼ਰਤ ਅਕਾਲੀ ਦਲ ਦੇ ਸਾਹਮਣੇ ਰੱਖੀ ਸੀ, ਹਾਲਾਂਕਿ ਇਹ ਕੋਸ਼ਿਸ਼ ਹਜੇ ਵੀ ਜਾਰੀ ਹੈ ਕਿ ਉਹਨਾਂ ਨੂੰ ਇਸ ਸ਼ਰਤ ਦੇ ਉੱਤੇ ਮਨਾਇਆ ਜਾ ਸਕੇ, ਲੇਕਿਨ ਇਹ ਗੱਲਾਂ ਉਸ ਮੀਟਿੰਗ ਦੇ ਵਿੱਚ ਹੋਈਆਂ, ਇਹਦੇ ਪੁਖਤਾ ਜਿਹੜੇ ਸੂਤਰ ਹੈਗੇ ਆ ਉਹ ਸਾਡੇ ਕੋਲ ਹੈਗੇ ਆ। ਔਰ ਦੂਜੇ ਪਾਸੇ ਅਗਰ ਗੱਲ ਕਰੀਏ ਭਾਜਪਾ ਦੀ, ਹੁਣ ਮੈਨੂੰ ਲੱਗਦਾ ਹੈ ਕਿ ਇੱਕ ਚੀਜ਼ ਵਿੱਚ ਸ਼ਾਮਿਲ ਕਰ ਲਓ, ਤੁਸੀਂ ਭਾਜਪਾ ਦਾ ਜ਼ਿਕਰ ਤੇ ਕਰਨ ਲੱਗੇ ਹੋ, ਭਾਜਪਾ ਨੂੰ ਫਿਰ ਬਥੇਰੇ ਕੈਂਡੀਡੇਟ ਮਿਲ ਜਾਣਗੇ, ਪਲੇਟ ਚ ਪਏ ਪਰੋਸ ਕੇ ਦੇ ਦੇਣਗੇ ਜੀ। ਜੇ ਮੰਨ ਲਓ ਜੇ ਇਹਨਾਂ ਸ਼ਰਤਾਂ ਨੂੰ ਲੈ ਕੇ ਚੱਲ, ਜੇ ਟੀਨੂ ਸਾਹਿਬ ਵਿਹਲੇ ਹੋ ਜਾਂਦੇ ਆ ਤੇ ਭਾਰਤੀ ਜਨਤਾ ਪਾਰਟੀ ਲਈ ਕਿਹੜੇ ਉਹ ਕਿਧਰੇ ਕੋਈ ਬੜੇ ਉਪਰੇ ਨੇ, ਫਿਰ ਤਾਂ ਇਹ ਟ੍ਰੈਂਡ ਸੈੱਟ ਕਰਤਾ ਆਮ ਆਦਮੀ ਪਾਰਟੀ ਨੇ ਵੀ ਦੂਜੇ ਦੇ ਕੈਂਡੀਡੇਟ ਲੈਓ, ਤੇ ਜੇ ਚੰਨੀ ਸਾਹਿਬ ਨਹੀਂ ਤੇ ਟੀਨੂ ਸਾਹਿਬ, ਫਰਕ ਤੇ ਕੋਈ ਪੈਂਦਾ ਨਹੀਂ ਕਿਉਂਕਿ ਆਧਾਰ ਤਾਂ ਉਸ ਏਰੀਏ ਦੇ ਲੋਕਾਂ ਦਾ ਹੀ ਆ। ਇਹ ਇਕੱਲਾ ਵਿਅਕਤੀ ਸੀ ਚਰਨਜੀਤ ਸਿੰਘ ਚੰਨੀ ਜਿਹਨੇ ਬਾਹਰੋਂ ਆ ਕੇ 2 ਲੱਖ ਤੋਂ ਵੱਧ ਵੋਟ ਲੈ ਜਾਣੀ ਸੀ, ਲਿਖਤੀ ਗਰੰਟੀ ਵਾਲੀ ਗੱਲ ਸੀ, ਤੇ ਅਜੇ ਵੀ ਭਾਜਪਾ ਦੇ ਗੱਲ ਚੱਲਦੀ ਉੱਪਰਲੇ ਉੱਪਰਲੀਆਂ ਸਫ਼ਾ 'ਚ, ਹਰਜ ਕੀ ਹੈ ਚੰਨੀ ਨੂੰ ਲੈਣ 'ਚ, ਚੰਗਾ ਭਲਾ ਚਿਹਰਾ ਹੈ, ਫਿਰ ਤੁਹਾਡੀ ਕੰਪੇਨ ਨੂੰ ਰੌਚਕ ਵੀ ਬਣਾ ਸਕਦਾ, ਦਿਲਚਸਪ ਬਣਾ ਸਕਦਾ, ਫਿਰ ਵੇਖਿਓ ਕਿੱਦਾਂ ਕੈਮਰੇ ਚੰਨੀ ਦੇ ਦੁਆਲੇ ਹੀ ਰਹਿਣੇ ਆ, ਤੇ ਇਹ ਗੱਲ ਕੱਲ ਸਿੱਧੂ ਵੀ ਉੱਥੇ ਸੀ ਕੈਮਰੇ, ਜੇ ਕਿਧਰੇ ਚੌਧਰੀ ਪਰਿਵਾਰ ਸਿੱਧੂ ਨੂੰ ਕਨਵਿੰਸ ਕਰਨ ਦੇ ਵਿੱਚ ਰਾਜ਼ੀ ਹੋ ਜਾਂਦਾ ਤੇ ਉੱਤੋਂ ਪ੍ਰਿਯੰਕਾ ਤੇ ਰਾਹੁਲ ਗਾਂਧੀ ਕਹਿ ਦਿੰਦੇ ਆ, ਤੇ ਮੈਨੂੰ ਲੱਗਦਾ ਚੌਕੇ ਛੱਕੇ ਤੇ ਬਹੁਤ ਲੱਗਣ ਵਾਲੇ, ਤੇ ਜੇ ਸਿੱਧੂ ਉੱਥੇ ਰਹਿੰਦੇ ਆ ਤੇ ਚੰਨੀ ਨੇ ਕਾਂਗਰਸ ਦੀ ਕੰਪੇਨ ਕਰਨ ਬਿਲਕੁਲ ਨਹੀਂ ਆਉਣਾ, ਭਾਵੇਂ ਸਾਰਾ ਟੱਬਰ ਮਨਾਉਣ ਚੱਲ ਜੇ, ਸੋ ਇਹ ਗੱਲ ਹੁਣ ਤੋਰ ਦਿਓ ਜੀ। ਬਿਲਕੁਲ ਕਾਂਗਰਸ ਦੇ ਵਿੱਚ ਤੇ ਇਹ ਪੰਗੇ ਹੈ ਹੀ ਹੈ ਕਿ ਇੱਕ ਲੀਡਰ ਦੂਜੇ ਦੇ ਨਾਲ ਖੜਿਆ ਹੋਣਾ ਨਹੀਂ ਚਾਹੁੰਦਾ, ਜਿੱਦਾਂ ਤੁਸੀਂ 2 ਐਗਜ਼ਾਮਪਲ ਤੇ ਦਿੱਤੇ ਚੰਨੀ ਔਰ ਨਵਜੋਤ ਸਿੰਘ ਸਿੱਧੂ, ਚੰਨੀ ਔਰ ਨਵਜੋਤ ਸਿੰਘ ਸਿੱਧੂ ਦੇ ਬਾਰੇ ਤੇ ਰਵਨੀਤ ਬਿੱਟੂ ਵੀ ਕੁਝ ਕਹਿ ਰਹੇ ਨੇ, ਇਹਨਾਂ ਨੂੰ ਕੋਈ ਵੱਡੀ ਰਿਸਪੋਂਸਿਬਿਲਿਟੀ ਨਾ ਦੇਣਾ, ਕਾਂਗਰਸ ਦਾ ਨੁਕਸਾਨ ਹੋ ਜਾਏਗਾ। ਅਕਾਲੀ ਦਲ ਦੀ ਗੱਲ ਅਸੀਂ ਕਰਕੇ ਹਟੇ ਹਾਂ, ਭਾਜਪਾ ਦੀ ਗੱਲ ਕਰੀਏ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ, ਜੇ ਪਵਨ ਟੀਨੂ ਉਹਨਾਂ ਇੱਥੋਂ ਵਿਹਲੇ ਹੁੰਦੇ ਨੇ ਤੇ ਭਾਜਪਾ ਪਵਨ ਟੀਨੂ ਉਹਨਾਂ ਨੂੰ ਵੀ ਆਪਣਾ ਕੈਂਡੀਡੇਟ ਬਣਾ ਸਕਦੀ ਹੈ, ਸ਼ਾਇਦ ਇਸ ਕਰਕੇ ਹੀ
शायद इस करके ही भाजपा ने हजे तक अपना कैंडीडेट अनाउंस नहीं किया। तैयारियां पूरी है, ब्याह रख लिया गया है 10 तरीक यानी 10 अप्रैल भाजपा के सारे छोटे वड्डे आगुआ हुक्म हो गए ने कि जलंधर दे विच पहुंचो, तुहाडा होटल का कमरा नंबर है वे, ते अगली 10 मई दे विच तुहाडा घर है कमरा ही है, खाण पीन कुछ भी चाहिए वो सानू कहो, साड़ी टीमां लगियां हुई हैं, होस्पिटैलिटी का एक डिफरेंट विंग बना लिया गया जिहड़ा इन्हां दा सारा ख्याल रखेगा। बस तुसीं कैंपेन करी जाओ, अपने सैल एक्टिव करो और किसी भी तरीके नाल भाजपा नूं इस जीवनी चोण दे विच जिताओ। और कल तो आ भी रहे ने, मेरे बहुत सारे बीजेपी दे आगुआं नाल गल हुई कि 10 तरीक तो डेरे जलंधर ही हैगे ने, ते उस तो बाद असीं भाजपा नूं जिताण वास्ते कोई कसर नहीं छड्डांगे। कल रमाडा होटल दे विच अश्विनी शर्मा जिहड़े भाजपा दे प्रधान ने, उन्होंने एक मीटिंग रखी, उन्हें उस मीटिंग दे विच सारी सारी गल्लां भी हुई। और उस तो बाद अश्विनी शर्मा एमरजेंसी दे विच दिल्ली जांदे ने, दिल्ली दे विच जेपी नड्डा उन्होंने मिलते हैं, हुण कोई नवे कैंडीडेट का नाम लैके गए ने। कुछ लोग यह भी कहते हैं कि आज पार्लियामेंट्री बोर्ड की मीटिंग हैगी है, उस मीटिंग दे विच भाजपा अपना कैंडीडेट ऐलान कर सकती है। हुण इन्हां सारी गल्लां दे विचों किहड़ा कैंडीडेट अकाली दल का होएगा ते किहड़ा भाजपा का होएगा, दोनों पहले भाईवाल रहे हुए ने, हुण कैंडीडेट की अदला बदली करेंगे, यह भी एक गल अगे तुरदी। अच्छा जिहड़े होटल ही मिले कल्ले जां नाल मीट मच्छी ते दारू दा प्रबंध अपना, यह नहीं दस्या कुछ, क्योंकि शर्तां ते लागू नाल हो जांदियां। इंद्रप्रीत जी कुछ कहना चाह रहे? देखो मैं थोड़ा जिहा डिबेट नूं लाइट इस करके करदा हुंना वी इह साडी जिंदगी दे हिस्से ने। बहुत सारे लीडर जदों शाम तक तनाव च ग्रस्से होणगे, क्योंकि लोक सुणाउंदे बड़ियां इन्हां दिनां दे विच, फिर शाम उन्हां दी किहो जिही होऊगी, इहदा प्रबंध पार्टियां ने कीता कि नहीं कीता? इंद्रप्रीत जी चलो गल हुण सीरियसली तोर लो। ਜਿਹੜੀ ਭਾਸਕਰ ਸਾਹਿਬ ਨੇ ਗੱਲ ਕੀਤੀ ਸੀਗੀ ਕਿ ਉਹਦਾ ਉੱਥੇ ਕੱਲ੍ਹ ਨਾਂ ਨਹੀਂ ਅਨਾਊਂਸ ਹੋਇਆ, ਉਹਦੇ 'ਚ BSP ਨੇ ਜਿਹੜਾ ਇਹ ਰੱਖਿਆ ਕਿ ਕੋਈ ਬਸਪਾ 'ਚੋਂ ਨਾ ਗਿਆ ਹੋਵੇ, ਇਹ ਕੋਈ ਅੱਜ ਦੀ ਨਹੀਂ, ਕਾਫੀ ਟਾਈਮ ਤੋਂ ਚੱਲ ਰਹੀ ਹੈ। ਉੱਥੇ ਦੋ ਹੀ ਚੀਜ਼ਾਂ ਚੱਲ ਰਹੀਆਂ ਨੇ ਐਕਚੁਅਲੀ। ਸਵਾਲ ਹੈਗਾ ਲੀਡਰ ਵਰਸਿਸ ਵਰਕਰ ਦਾ। ਜਿਹੜੇ ਵਰਕਰ ਨੇ ਉਹ ਤਾਂ ਇਹੀ ਚਾਹੁੰਦੇ ਨੇ ਕਿ ਪਵਨ ਟੀਨੂ ਨੂੰ ਹੀ ਟਿਕਟ ਦਿੱਤੀ ਜਾਏ, ਕਿਉਂਕਿ ਵਰਕਰ ਉਹਨਾਂ ਨਾਲ ਜੁੜੇ ਹੋਏ ਨੇ। ਲੇਕਿਨ ਜਿਹੜੀ ਲੀਡਰਸ ਦੀ ਆਪਣੀ ਇੱਕ ਦਿੱਕਤ ਹੈਗੀ ਹੈ, ਉਹ ਇਹ ਚਾਹੁੰਦੇ ਨੇ ਕਿ ਕੋਈ ਇਹੋ ਜਿਹਾ ਲੀਡਰ ਨਾ ਹੋਵੇ ਜਿਹੜਾ ਬਸਪਾ ਚੋਂ ਗਿਆ ਹੋਵੇ, ਤਾਂ ਕਿ ਉੱਥੇ ਫਸਿਆ ਸਿਰਫ ਇੰਨਾ ਕੀ ਹੋਇਆ ਤਾਂ ਹੁਣ ਉਹਨੂੰ ਕਿਵੇਂ ਸੈਟਲ ਕੀਤਾ ਜਾਊਗਾ, ਇਹ ਦੇਖਣ ਵਾਲੀ ਗੱਲ ਹੈ। ਇੰਟਰਸਟਿੰਗ ਗੱਲ ਹੋਊਗੀ ਕਿ ਫਿਰ ਕਿਹੜਾ, ਫਿਰ ਸਰਵਣ ਸਿੰਘ ਫਿਲੌਰ ਨੂੰ ਕੀ ਵਾਪਸ ਬੁਲਾਇਆ ਜਾਊਗਾ ਪਾਰਟੀ ਦੇ ਵਿੱਚ, ਫਿਰ ਵਾਪਸ ਜਿਹੜੇ ਆਉਂਦੇ ਹੈਗੇ ਆ ਤਾਂ ਕੀ ਉਹਨਾਂ ਜਿਹੜਾ ਪਾਰਟੀ ਅਕਾਲੀ ਦਲ ਦਾ ਫਿਰ ਕਾਡਰ ਹੋਊਗਾ ਕਿ ਉਹਨਾਂ ਨਾਲ ਉਹਨਾਂ ਚੱਲ ਪਾਊਗਾ ਕਿ ਨਹੀਂ ਚੱਲ ਪਾਏਗਾ, ਇਸ ਤਰ੍ਹਾਂ ਦੇ ਫਿਰ ਕਈ ਸਵਾਲ ਹੁੰਦੇ ਆ। ਤਾਂ ਮੈਨੂੰ ਲੱਗਦਾ ਕਿ ਜਿਹੜਾ ਵਿਦ ਇਨ ਪਾਰਟੀਆਂ ਦੀ ਲੜਾਈ ਹੈ ਨਾ, ਉਹ ਵੀ ਇਹਨਾਂ 'ਚ ਹੁਣ ਦੇਖਣ ਨੂੰ ਮਿਲ ਰਹੀ ਹੈ। ਜਿਹੜੇ ਗਠਜੋੜ ਪਾਰਟੀਆਂ ਨੇ ਖਾਸ ਤੌਰ 'ਤੇ, ਇੱਕ ਤਾਂ ਪਾਰਟੀ ਦੀ ਆਪਣੀ ਲੜਾਈ ਹੈ, ਦੂਜੀ ਗਠਜੋੜ ਦੀ ਫਿਰ ਲੜਾਈ ਬਣ ਕੇ ਹੋ ਰਹਿੰਦੀ ਹੈ। ਇਹ ਅਕਾਲੀ ਦਲ ਬਸਪਾ ਦਾ ਇਸੇ ਕਰਕੇ ਹੀ ਹਜੇ ਤੱਕ ਕੋਈ ਕੈਂਡੀਡੇਟ ਸਾਹਮਣੇ ਨਹੀਂ ਆਇਆ, ਜਦਕਿ ਅਕਾਲੀ ਦਲ ਫਸਟ ਪਾਰਟੀ ਹੁੰਦੀ ਹੈ ਜਿਹੜੀ ਆਪਣੇ ਕੈਂਡੀਡੇਟ ਅਨਾਊਂਸ ਕਰ ਦਿੰਦੀ ਹੈ। ਲੇਕਿਨ ਇਹ ਪਹਿਲੀ ਵਾਰ ਹੈ ਲੱਗਦਾ ਕਿ ਸਭ ਤੋਂ ਅਖੀਰ 'ਚ ਉਹ ਅਨਾਊਂਸ ਕਰ ਰਹੀ ਹੈ। ਦੇਖੋ ਸਰਵਣ ਸਿੰਘ ਫਲੌਰ ਜਦੋਂ ਬਿਕਰਮ ਸਿੰਘ ਮਜੀਠੀਆ ਨਾਲ ਜੁੜੀ ਜਗਦੀਸ਼ ਭੋਲਾ ਵਾਲੀ ਉਹ ਗੱਲ ਤੁਰੀ ਸੀ ਡਰੱਗਸ ਨੂੰ ਲੈ ਕੇ, ਤੇ ਉਸ ਤੋਂ ਉਹਨਾਂ ਨੂੰ ਕੁਰਬਾਨੀ ਦੇਣੀ ਪਈ ਸੀ। ਹਾਲਾਂਕਿ ਮਜੀਠੀਆ ਦਾ ਵਾਲ ਵੀ ਵਿੰਗਾ ਨਹੀਂ ਹੋਇਆ, ਔਰ ਇਹ ਗੱਲ ਵਿਰੋਧੀ ਬੜੀ ਜ਼ੋਰ ਨਾਲ ਉਠਾਉਣਗੇ ਵੀ ਉਦੋਂ ਕੀ ਰੌਲੇ ਸੀਗੇ, ਹੈ ਨਾ। ਔਰ ਇਹੀ ਗੱਲ ਅੱਗੇ ਜਾ ਕੇ ਉਹ ਨਸ਼ਿਆਂ ਨਾਲ ਜੁੜੀ ਗੱਲ ਨੂੰ ਵੀ ਵਿਰੋਧੀ ਜ਼ਰੂਰ ਉਠਾਉਣਗੇ, ਔਰ ਮੇਰਾ ਖਿਆਲ ਇਹ ਇੱਥੋਂ ਅਕਾਲੀ ਦਲ ਬਚਦਾ ਵੀ ਹੋਊਗਾ, ਤਾਂ ਹੀ ਇੰਨਾ ਮੰਥਨ ਹੋ ਰਿਹਾ। ਫਿਰ ਇਹਨਾਂ ਕੋਲ ਚਰਨਜੀਤ ਸਿੰਘ ਅਟਵਾਲ, ਪਰ ਚਰਨਜੀਤ ਸਿੰਘ ਅਟਵਾਲ ਵੀ ਉਹਨਾਂ ਮੀਟਿੰਗਾਂ 'ਚ ਜਾਂਦੇ ਰਹੇ ਆ ਜਿਹੜੀਆਂ ਸੁਖਬੀਰ ਸਿੰਘ ਬਾਦਲ ਨੂੰ ਅਹੁਦੇ ਤੋਂ ਲਾਉਣ ਵਾਲੀਆਂ ਸੀਗੀਆਂ। ਇਹਦੀ ਅਸੀਂ ਇਹਨੂੰ ਅਸੀਂ ਪੁਖਤਾ ਇਸ ਕਰਕੇ ਨਹੀਂ ਕਰਦੇ ਕਿਉਂਕਿ ਇਹਨਾਂ ਦਿਨਾਂ 'ਚ ਲੀਡਰ ਕੋਈ ਵੀ ਗੱਲ ਨੂੰ ਸਵੀਕਾਰ ਨਹੀਂ ਕਰਦੇ ਹੁੰਦੇ, ਕਹਿੰਦੇ ਹੁੰਦੇ ਗਲਤ ਕਹਿ ਰਹੇ ਨੇ, ਅਸੀਂ ਉਹ ਜੋ ਕਹਿਣਗੇ ਤੇ ਅਸੀਂ ਉਹਨਾਂ ਨਾਲ ਵੀ ਸਹਿਮਤ ਆ ਵੀ। ਲੇਕਿਨ ਇਸ ਤਰ੍ਹਾਂ ਦੀ ਐਕਟੀਵਿਟੀ ਦੇ ਵਿੱਚ ਆਮ ਤੌਰ ਤੇ ਜਦੋਂ ਰਵੀਕਰਨ ਕਾਲੋਂ ਦੇ ਘਰ ਮੀਟਿੰਗ ਹੁੰਦੀ ਹੈ ਤੇ ਉਸ ਤੋਂ ਬਾਅਦ ਚਰਨਜੀਤ ਅਟਵਾਲ ਬਾਹਰੋਂ ਆਉਂਦੇ ਆ ਤੇ ਉਹ ਗੱਲਾਂ ਚੱਲਦੀਆਂ ਰਹੀਆਂ ਕਿ ਉਹ ਵੀ ਉਸ ਗਰੁੱਪ ਨਾਲ ਖੜੇ ਆ ਜਿਹੜੇ ਚਾਹੁੰਦੇ ਕਿ ਅਕਾਲੀ ਦਲ ਤਗੜਾ ਹੋ ਜਾਏ। ਤੇ ਫਿਰ ਰਹਿ ਰਹਾ ਕੇ ਗੁਲਜਾਰ ਸਿੰਘ ਰਣੀ ਕੇ ਰਹਿ ਜਾਂਦੇ ਆ ਜਿਹੜੇ ਅਟਾਰੀ ਤੋਂ ਇਲੈਕਸ਼ਨ ਲੜਦੇ, ਅੱਜ ਕੱਲ੍ਹ ਉਹਨਾਂ ਦਾ ਪੁੱਤਰ ਜਵਾਨ ਹੋ ਗਿਆ, ਸਿਆਸਤ ਵਿੱਚ ਮੈਚੋਰ ਹੋ ਗਿਆ, ਸ਼੍ਰੋਮਣੀ ਕਮੇਟੀ ਮੈਂਬਰ ਵੀ ਆ ਜੇ ਮੈਂ ਗਲਤ ਨਹੀਂ। ਉਹ ਮੇਰਾ ਖਿਆਲ ਆਪਣੇ ਪੁੱਤ ਨੂੰ ਸੌਂਪ ਕੇ ਕਿਤੇ ਉਹਨਾਂ ਨੂੰ ਜੇ ਨਾ ਗੱਲ ਬਣਦੀ ਹੋਈ ਤੇ ਉਹਨਾਂ ਨੂੰ ਲਿਆ ਸਕਦੇ, ਉਹ ਵੀ ਰਿਜ਼ਰਵ ਕੈਟਾਗਰੀ ਨਾਲ ਜੁੜੇ ਹੋਏ ਆ। ਤੇ ਫਿਰ ਮੈਂ ਇਹਦੇ ਵਿੱਚ ਆਖਰ ਦੇ ਵਿੱਚ ਜਿਹੜਾ ਜਾਣਾ ਚਾਹੁੰਦਾ ਹੈ ਉਹ ਸਿਰਫ ਇੰਨਾ ਹੈ ਕਿ BJP ਸ਼ਿਸ਼ਤ ਲਾ ਕੇ ਬੈਠੀ ਆ, BJP ਲਈ ਸਭ ਤੋਂ ਬਿਹਤਰੀਨ ਕੈਂਡੀਡੇਟ ਚਰਨਜੀਤ ਸਿੰਘ ਚੰਨੀ ਹੈ, ਤੇ ਚਰਨਜੀਤ ਸਿੰਘ ਚੰਨੀ ਵੀ ਚਾਹੁੰਦੇ ਹੋਣਗੇ ਵੀ ਕੋਈ ਇੱਜ਼ਤ ਮਾਣ ਨਾਲ ਮੈਨੂੰ BJP ਵਾਲੇ ਲੈ ਜਾਣ, ਇੱਕ ਸ਼ੈਲਟਰ ਬਣ ਜਾਊਗਾ। ਵੱਡੀ ਗੱਲ ਨਹੀਂ ਹੁੰਦੀ ਕਿ ਕੋਈ ਉਲਟ ਫੇਰ ਹੀ ਹੋ ਜਾਏ, ਬੰਦਿਆਂ ਦੇ ਚਿਹਰਿਆਂ ਤੇ ਹੀ ਸਾਡੇ ਪੰਜਾਬ 'ਚ ਵੋਟਾਂ ਪੈਂਦੀਆਂ ਰਹੀਆਂ ਨੇ। ਮੈਂ ਇੰਦਰਪ੍ਰੀਤ ਜੀ ਤੁਹਾਡੇ ਵੱਲ
ਆਉਣਾ ਚਾਹੁੰਦਾ ਵਿਸਾਖੀ ਵਾਲੀ ਉਹ ਗੱਲ ਨੂੰ ਲੈ ਕੇ ਕਾਹਲੀ ਕਾਹਲੀ ਛੁਣ। ਹਾਂ ਜੀ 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 ਭਾਸਕਰ ਸਰ, ਕੱਲ ਰੰਧਾਵਾ ਜੀ ਇੱਕ ਗੱਲ ਤੁਰੀ ਕਿ ਦਿੱਲੀ ਦੇ ਵਿੱਚ ਇੱਕ ਜੁਆਇਨਿੰਗ ਹੈਗੀ ਹੈ ਭਾਜਪਾ ਦੀ, ਔਰ ਉਸ ਗੱਲ ਤੋਂ ਗੱਲ ਨਿਕਲ ਕੇ ਪੰਜਾਬ ਕਨੈਕਸ਼ਨ ਵੀ ਚੱਲ ਗਿਆ ਕਿ ਵੀ ਚੰਨੀ ਉਹਨਾਂ ਅੱਜ ਜੁਆਇਨ ਕਰ ਰਹੇ ਨੇ ਔਰ ਉਹਨਾਂ ਨੂੰ ਕੈਂਡੀਡੇਟ ਬਣਾਇਆ ਜਾ ਸਕਦਾ। ਬਾਅਦ ਚੋਂ ਜੁਆਇਨਿੰਗ ਕਿਸੇ ਦੂਜੇ ਸੂਬੇ ਦੇ ਕਿਸੇ ਲੀਡਰ ਦੀ ਸੀਗੀ, ਸ਼ਾਇਦ ਅਖਬਾਰਾਂ ਦੇ ਵਿੱਚ ਖਬਰ ਵੀ ਲੱਗੀ ਹੋਈ ਹੈ, ਪਰ ਇਸ ਖਬਰ ਨੇ ਕਿ ਦਿੱਲੀ ਦੇ ਵਿੱਚ ਕੋਈ ਜੁਆਇਨਿੰਗ ਹੈ ਉਹਨੂੰ ਚੰਨੀ ਉਹਨਾਂ ਦੀ ਜੁਆਇਨਿੰਗ ਨਾਲ ਜੋੜ ਕੇ ਦੇਖਿਆ ਜਾ ਰਿਹਾ ਸੀਗਾ। ਸਾਹ ਸੁੱਕਿਆ ਪਿਆ ਜਿਨ੍ਹਾਂ ਨੂੰ ਟਿਕਟ ਦੀ ਉਮੀਦ ਹੈ, ਉਹਨਾਂ ਨੂੰ ਲੱਗਦਾ ਹੈ ਵੀ ਆਖਰੀ ਵਕਤ ਦੇ ਵਿੱਚ ਸਾਡਾ ਨਾਂ ਨਾ ਚੇਂਜ ਹੋ ਜਾਏ, ਕਿਉਂਕਿ ਕਈਆਂ ਨੇ ਤਾਂ ਤਿਆਰੀ ਵੀ ਸ਼ੁਰੂ ਕਰਤੀ ਹੈ, ਉਸ ਤਿਆਰੀ ਦੇ ਵਿੱਚ ਕੋਈ ਖਲਲ ਨਾ ਪੈ ਜਾਏ। ਹੁਣ ਅਗਰ ਤੁਸੀਂ ਜਲੰਧਰ ਆਉਣਾ ਹੋਏ ਹੋਟਲ ਦੀ ਬੁਕਿੰਗ ਐਡਵਾਂਸ ਕਰਾ ਲਓ, ਕਿਉਂਕਿ ਸਾਰੀ ਪੋਲੀਟੀਕਲ ਪਾਰਟੀਆਂ ਤਕਰੀਬਨ ਜਲੰਧਰ ਦੇ ਛੋਟੇ ਵੱਡੇ ਹੋਟਲ ਸਾਰੇ ਬੁੱਕ ਮਿਲਣੇ ਆ ਤੁਹਾਨੂੰ 1 ਮਹੀਨੇ ਵਾਸਤੇ, ਤੇ ਇਸ ਕਰਕੇ ਜਾਂ ਤੇ ਆਪਣਾ ਉਹ ਜਿਹੜਾ ਟੈਂਟ ਜਿਹਾ ਹੁੰਦਾ ਹੈ ਉਹ ਕਿਹੜਾ ਇਗਲੂ ਜਿਹਾ ਹੁੰਦਾ ਹੈ ਉਦਾਂ ਦਾ ਕੋਈ ਲੈ ਕੇ ਆ ਨਾ, ਵਰਨਾ ਹੋਟਲਾਂ ਦੇ ਵੀ ਜਗ੍ਹਾ ਜੁਗਾ ਨਹੀਂ ਮਿਲੇਗੀ। ਬਾਕੀ ਸਾਡਾ ਘਰ ਤੇ ਖੁੱਲ੍ਹਾ ਹੀ ਹੈ। ਬਿਲਕੁਲ ਭਾਸਕਰ ਸਾਹਿਬ ਦਾ ਘਰ ਤੇ ਖੁੱਲ੍ਹਾ ਹੀ ਆ, ਔਰ ਪਿਓਰ ਵੈਸ਼ਨੋ, ਕੋਈ ਇਸ ਤਰ੍ਹਾਂ ਦੀ ਉਮੀਦ ਲਾ ਕੇ ਨਹੀਂ ਜਾਣਾ। ਮੈਂ ਇੰਦਰਪ੍ਰੀਤ ਜੀ, ਜਿਹੜਾ ਵਿਸਾਖੀ ਦੇ ਮਾਮਲੇ 'ਚ ਦਮਦਮਾ ਸਾਹਿਬ ਦੇ ਵਿੱਚ ਕਾਫੀ ਭਾਰੀ ਇਕੱਠ ਦੀ ਸੰਭਾਵਨਾ ਤਾਂ ਹੈਗੀ ਹੈ, ਇਹਨਾਂ ਦਿਨਾਂ ਦੇ ਵਿੱਚ ਲੋਕ ਉੱਥੇ ਸ਼ਰਧਾ ਵਿਅਕਤ ਕਰਨ ਜਾਂਦੇ ਆ, ਲੋਕ ਬੱਚਿਆਂ ਨੂੰ ਲੈ ਕੇ ਜਾਂਦੇ ਆ, ਇਹਨਾਂ ਦਿਨ ਤਿਉਹਾਰਾਂ ਤੇ ਲੋਕ ਆਪਣੇ ਵਿਰਸੇ ਨਾਲ ਜੁੜਦੇ, ਬੜੇ ਬਹੁਤ ਸਾਰੇ ਲੋਕ ਧਾਰਮਿਕ ਅਕੀਦਿਆਂ ਨਾਲ ਦਿਲੋਂ ਜੁੜੇ ਹੁੰਦੇ ਆ। ਆਪਾਂ ਸਾਰੇ ਤਾਂ ਚਲੋ ਆਪਣੇ ਆਪਣੇ ਕੰਮਾਂ ਕਾਜਾਂ 'ਚ ਫਸੇ ਰਹਿੰਦੇ ਹਾਂ, ਲੇਕਿਨ ਬਹੁਤ ਸਾਰੇ ਲੋਕ ਇਹਨਾਂ ਦਿਨਾਂ ਤੇ ਬਹੁਤ ਅਹਿਮੀਅਤ ਨਾਲ ਜਾਂਦੇ ਨੇ ਉੱਥੇ। ਕੋਈ ਖਾਸ ਨਹੀਂ ਵੀ ਆਪਾਂ ਕੋਈ ਮੱਥਾ ਟੇਕਣੀ ਸਿਰਫ, ਲੇਕਿਨ ਉੱਥੇ ਇਕੱਠ ਨੂੰ ਲੈ ਕੇ ਇਹ ਰੌਲਾ ਹੈਗਾ ਕਿ ਥੋੜੇ ਇਤਿਆਤ ਵਰਤਣ ਦੀ ਲੋੜ ਹੈ। ਕੋਈ ਰਿਉਮਰ, ਕੋਈ ਇਸ ਤਰ੍ਹਾਂ ਦੀ ਅਫਵਾਹ ਉੱਥੇ ਕਿਸੇ ਰੌਲੇ ਰੱਪੇ ਦੌੜ ਭੱਜ ਵਿੱਚ ਨਾ ਬਦਲ ਜੇ। ਇਹ ਜਿਹੜੇ ਪੁਲਿਸ ਦੇ ਪ੍ਰਬੰਧ ਆ ਉਹਨਾਂ ਨੂੰ ਵੀ ਦੇਖਣ ਦੀ ਲੋੜ ਆ, ਗੁਰਦੁਆਰਾ ਕਮੇਟੀ ਦੇ ਪ੍ਰਬੰਧਾਂ ਨੂੰ ਦੇਖਣ ਦੀ ਲੋੜ ਆ ਕਿ ਬਹੁਤ ਇਤਿਆਤ ਨਾਲ ਕੋਈ ਸ਼ਰਾਰਤੀ ਅੰਸਰ, ਕਿਉਂਕਿ ਉੱਥੇ ਰੌਲੇ ਪੈਂਦੇ ਰਹੇ ਆ, ਕੋਈ ਸ਼ਰਾਰਤੀ ਅੰਸਰ ਉੱਥੇ ਕਿਸੇ ਤਰ੍ਹਾਂ ਦੀ ਅੱਗ ਨਾ ਲਾਵੇ, ਕਿਉਂਕਿ ਕੋਈ ਛੋਟੀ ਮੋਟੀ ਅਨਾਉਂਸਮੈਂਟ, ਕੋਈ ਛੋਟੀ ਮੋਟੀ ਅਫਵਾਹ ਵੀ ਕਾਫੀ ਮੁਸ਼ਕਲ ਖੜੀ ਕਰ ਸਕਦੀ ਹੈ। ਉਹ ਜਗ੍ਹਾ ਭੀੜੀਆਂ ਹੈਗੀਆਂ, ਰਾਹ ਰਸਤੇ ਨਿਕਲਣ ਵਾਲੇ ਜਿਹੜੇ, ਉਹਨਾਂ ਨੂੰ ਧਿਆਨ 'ਚ ਰੱਖਿਆ ਜਾਣਾ ਚਾਹੀਦਾ। ਪਰ ਇੰਦਰਪ੍ਰੀਤ ਜੀ, ਉੱਥੇ ਸਿਆਸੀ ਦਲ ਆਪਣੀ ਕਾਨਫਰੰਸ ਨਹੀਂ ਕਰ ਰਹੇ, ਆਖਿਰ ਅੱਜ ਜਲੰਧਰ ਦੀ ਚੋਣ ਨੇ ਰੋਕ ਲਏ ਸਾਰੇ? ਨਹੀਂ ਰੰਧਾਵਾ ਸਾਹਿਬ, ਇਸ ਵਿੱਚ ਇਹ ਹੁਣ ਪਿਛਲੇ ਕਾਫੀ ਟਾਈਮ ਤੋਂ ਹੀ ਘਟਦੀਆਂ ਜਾ ਰਹੀਆਂ ਪੋਲੀਟੀਕਲ ਕਾਨਫਰੰਸਿਸ, ਤੁਸੀਂ ਦੇਖਿਆ ਹੋਣਾ ਕਿ ਜਦੋਂ ਦਾ ਜਥੇਦਾਰ ਸਾਹਿਬ ਨੇ ਇਹ ਕਿਹਾ ਹੈ ਕਿ ਜੀ ਇਹ ਜਿਹੜੀਆਂ ਕਾਨਫਰੰਸਿਸ ਨੇ ਇਹ ਸਿਰਫ ਔਰ ਸਿਰਫ ਜਿਹੜੇ ਮਹੱਤਵ ਦੀ ਲਈ ਇਹ ਹੈਗੀਆਂ ਨੇ, ਸਪੋਜ਼ ਇਹ ਖਾਲਸਾ ਸਾਜਨਾ ਦਿਵਸ 'ਤੇ ਹੈਗੀਆਂ ਨੇ, ਤਾਂ ਤੁਸੀਂ ਇਕੱਲਾ ਉਸ 'ਤੇ ਹੀ ਕੰਸਨਟ੍ਰੇਟ ਕਰਿਆ ਕਰੋ, ਪੋਲੀਟੀਕਲ ਗੱਲਾਂ ਇਹਨਾਂ ਕਾਨਫਰੰਸਿਸ 'ਤੇ ਨਾ ਕਰਿਆ ਕਰੋ। ਇਹ ਜਦੀਆਂ ਇੱਕ ਗੱਲ ਕੀਤੀ ਹੈ, 3-4 ਸਾਲ ਹੋ ਗਏ ਹੈ, ਉਸ ਤੋਂ ਬਾਅਦ ਲਗਾਤਾਰ ਹੀ ਇਹ ਘਟਦੀਆਂ ਹੀ ਜਾ ਰਹੀਆਂ, ਹਾਲੇ ਕਿ ਇੱਕ ਇੱਕ ਪਾਰਟੀ ਬਾਹਰ ਹੁੰਦੀ ਜਾ ਰਹੀ ਹੈ, ਇਕੱਲਾ ਅਕਾਲੀ ਦਲ ਹੀ ਇੱਕ ਰਹਿ ਗਿਆ ਸੀ ਜਿਹੜਾ ਹਰ ਵਾਰੀ ਕਾਨਫਰੰਸ ਕਰਦਾ ਹੀ ਸੀ ਹੁਣ ਤੱਕ, ਪਰ ਇਸ ਵਾਰ ਜਿਹੜਾ ਹੈਗਾ ਉਹ ਉਹਨਾਂ ਨੇ ਵੀ ਨਹੀਂ ਕਰ ਰਹੇ ਹੈਗੇ। ਮੇਰਾ ਖਿਆਲ ਹੈ ਕਿ ਇਹ ਤੁਹਾਡੀ ਗੱਲ ਠੀਕ ਹੈ ਕਿ ਜਿੰਨਾ ਜ਼ੋਰ, ਕਿਉਂਕਿ ਦੇਖੋ ਕਾਨਫਰੰਸ ਕਰਨਾ ਵੀ ਕੋਈ ਸੌਖਾ ਕੰਮ ਨਹੀਂ ਹੁੰਦਾ, ਬਹੁਤ ਜ਼ੋਰ ਲੱਗ ਜਾਂਦਾ ਹੈ ਪੋਲੀਟੀਕਲ ਪਾਰਟੀਆਂ ਦਾ, ਬੰਦਿਆਂ ਨੂੰ ਲਿਆਉਣਾ, ਇਹ ਕਰਨਾ, ਟੈਂਟਾਂ ਦਾ ਕੰਮ, ਤਾਂ ਉਹਦੇ ਵਿੱਚ ਮੈਨੂੰ ਲੱਗਦਾ ਕਿ ਪਾਰਟੀ ਇਸ ਵਾਰ ਆਪਣੀ ਇਹ ਸਾਰੀ ਐਨਰਜੀ ਜਿਹੜੀ ਹੈਗੀ ਹੈ ਉਹ ਇੱਥੇ ਦੀ ਲਗਾਉਣ ਦੀ ਬਜਾਏ ਜਲੰਧਰ ਦੇ ਵਿੱਚ ਖਰਚ ਕਰਨਾ ਚਾਹੂਗੀ, ਕਿਉਂਕਿ ਪੈਸਾ ਵੀ ਬਹੁਤ ਖਰਚ ਹੋਣਾ ਹੈ। ਤਾਂ ਮੈਨੂੰ ਇਹ ਇਹ ਲੱਗਦੀ ਹੈ। ਬਾਕੀ ਕਾਂਗਰਸ ਨੇ ਕਾਫੀ ਟਾਈਮ ਤੋਂ ਇੱਥੇ ਸਟੇਜ ਨਹੀਂ ਕੋਈ ਲਗਾਈ, ਪਾਰਟੀ ਨੇ ਨਹੀਂ, ਤੇ ਕਿਉਂਕਿ ਉਹ ਪਹਿਲਾਂ ਲਗਾਉਂਦੀਆਂ ਸੀ ਕਿਉਂਕਿ ਇੱਥੇ ਪੋਲੀਟੀਕਲ ਇੰਨਾ ਬੰਦਾ ਹੁੰਦਾ ਸੀਗਾ, ਇੱਥੇ ਪੋਲੀਟੀਕਲ ਮਾਇਲੇਜ ਮਿਲਦੀ ਸੀ। ਹੁਣ ਜਦ ਦਾ ਇਹ ਜਥੇਦਾਰ ਸਾਹਿਬ ਨੇ ਕਿਹਾ ਕਿ ਹੁਣ ਇਹਨੂੰ ਬੰਦ ਕਰੋ, ਤੇ ਉਸ ਤੋਂ ਬਾਅਦ ਇਹ ਘਟਦਾ ਹੀ ਜਾ ਰਿਹਾ, ਇਸ ਕਰਕੇ ਮੈਨੂੰ ਲੱਗਦਾ ਕਿ ਸ਼ਾਇਦ ਨਹੀਂ ਲਗਾਇਆ ਜਾ ਰਿਹਾ। ਵੈਸੇ ਇਸ ਵਾਰੀ ਥੋੜ੍ਹਾ ਜਿਹਾ ਜਿਹੜਾ ਮੈਂ ਤੁਹਾਨੂੰ ਪਹਿਲੇ ਪਰਸੋਂ ਵਾਲੇ ਐਪੀਸੋਡ 'ਚ ਵੀ ਕਿਹਾ ਸੀਗਾ ਕਿ ਬਹੁਤ ਜ਼ਿਆਦਾ ਡਰ ਦਾ ਵੀ ਉੱਥੇ ਇੱਕ ਹੈਗਾ, ਬਹੁਤ ਜ਼ਿਆਦਾ ਡਰਾਇਆ ਜਾ ਰਿਹਾ, ਬਹੁਤ ਜ਼ਿਆਦਾ ਪੁਲਿਸ ਫੋਰਸ ਕਮਾਂਡੋ ਲਗਾ ਇੱਦਾਂ ਲਗਾ ਰੱਖੇ ਨੇ ਜਿਵੇਂ ਪਤਾ ਨਹੀਂ ਉੱਥੇ ਕੀ ਹੋ ਰਿਹਾ। ਤਾਂ ਮੈਨੂੰ ਲੱਗਦਾ ਕਿ ਕੁਛ ਬੰਦੇ, ਦੇਖੋ ਇਹ ਇੱਕ ਨੈਰੇਟਿਵ ਜਿਹਾ ਹੁੰਦਾ, ਜਦੋਂ ਤੁਸੀਂ ਇਸ ਤਰ੍ਹਾਂ ਦੀਆਂ ਦਿਖਾਉਂਦੇ ਹੋ ਚੀਜ਼ਾਂ ਤਾਂ ਬੰਦੇ ਆਉਣ ਤੋਂ ਫਿਰ ਕਤਰਾਉਂਦੇ ਵੀ ਹੈ, ਖਾਸ ਤੌਰ 'ਤੇ ਜਿਹੜੇ ਪਰਿਵਾਰ ਨਾਲ ਆਉਂਦੇ, ਬੱਚਿਆਂ ਨਾਲ ਆਉਂਦੇ ਆ, ਉਹ ਕਤਰਾਉਂਦੇ ਵੀ ਹੈ। ਅਦਰਵਾਈਜ਼ ਇਹ 12 ਤਰੀਕ ਤੋਂ ਲੈ ਕੇ 15 ਤਰੀਕ ਤੱਕ ਇਹ 3-4 ਦਿਨ ਜਿਹੜਾ ਹੈਗਾ ਬਹੁਤ ਇਕੱਠ ਹੁੰਦਾ ਉੱਥੇ, ਤੇ ਲੋਕ ਮਤਲਬ ਬਿਨਾਂ ਭੈ ਡਰ ਤੋਂ ਆਉਂਦੇ ਆ, ਮਤਲਬ ਇੱਕ ਮੇਲਾ ਵਾਂਗੂ ਆਉਂਦਾ ਉੱਥੇ। ਪਰ ਇਹ ਹੁਣ ਥੋੜ੍ਹਾ ਜਿਹਾ ਇਹ ਡਰ ਇਸ ਕੀ ਸਰਕਾਰ ਨੇ ਬਣਾਤਾ ਹੈ, ਹੁਣ ਉਸ ਡਰ ਚੋਂ ਇੰਨੀ ਜਲਦੀ ਕੋਈ ਸਰਕਾਰ ਇਹੋ ਜਿਹਾ ਕੋਈ ਕੰਮ ਕਰਦੇ ਵੀ ਨਿਕਲ ਆਉਣ ਲੋਕ, ਤਾਂ ਮੈਨੂੰ ਇਹ ਲੱਗ ਰਿਹਾ ਕਿ ਸ਼ਾਇਦ ਨਾ ਹੋ ਪਾਵੇ ਇਹ। ਹੁਣ ਫੋਰਸਸ ਤਾਂ ਕਾਫੀ ਉੱਥੋਂ ਘਟਾਈਆਂ ਗਈਆਂ ਨੇ, ਮੈਂ ਕੱਲ ਵੀ ਜ਼ਿਕਰ ਕੀਤਾ ਸੀ ਕਿ ਫੋਰਸਸ ਤਾਂ ਘਟਾ ਲਈਆਂ ਜਥੇਦਾਰ ਦੇ ਉਜਰ ਤੋਂ ਬਾਅਦ। ਵੈਸੇ ਜਥੇਦਾਰ ਸਾਹਿਬ ਜਦੋਂ ਇਹ ਆਦੇਸ਼ ਕਰਦੇ ਆ, ਹਾਲਾਂਕਿ ਚਲੋ ਅਸੀਂ ਵੀ ਸਾਰੇ ਲੋਕ ਸ਼ਾਮਿਲ ਹੁੰਦੇ ਆ ਕਿ ਮੇਲਿਆਂ ਤਿਉਹਾਰਾਂ ਤੇ ਪੋਲੀਟੀਕਲ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ, ਪਰ
ਸਿੱਖਿਜ਼ਮ ਦੇ ਵਿੱਚ ਪੋਲਿਟਿਕਸ ਤੇ ਧਰਮ ਕੋਈ ਅਲੱਗ ਅਲੱਗ ਤਾਂ ਹੈ ਨਹੀਂ, ਮੇਰੀ ਪੀਰੀ ਦੇ ਸਿਧਾਂਤ ਨੂੰ ਤੁਸੀਂ ਪਾਸੇ ਕਰਕੇ ਤਾਂ ਵੇਖ ਨਹੀਂ ਸਕਦੇ। ਦੂਜੀ ਗੱਲ, ਇਹਨਾਂ ਮੌਕਿਆਂ ਤੇ ਜੁੜਿਆ ਹੋਇਆ ਇਕੱਠ ਆਪ ਮੁਹਾਰਾ ਮਿਲ ਜਾਂਦਾ, ਕਿੱਥੇ ਤੁਸੀਂ ਬੱਸਾਂ 'ਚ ਢੋ ਕੇ ਲੋਕ ਲਿਆਉਣੇ, ਕਿੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਆਏ ਹੋਏ ਲੋਕ ਇੱਕ ਪਨਾਲ ਤੋਂ ਦੂਜੇ ਪਨਾਲ 'ਚ ਟਹਿਲਦੇ ਰਹਿੰਦੇ ਆ ਤੇ ਲੋਕਾਂ ਨੂੰ ਆਪਣੀ ਗੱਲ ਕਹਿਣ ਦਾ ਮੌਕਾ ਮਿਲਦਾ। ਮੈਨੂੰ ਲੱਗਦਾ ਹੁਣ ਪਾਰਟੀਆਂ ਨੇ ਇਹ ਵੀ ਮਹਿਸੂਸ ਕਰ ਲਿਆ ਕਿ ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਵਿੱਚ ਭੀੜਾਂ ਨੂੰ ਗੱਲ ਸੁਣਾਉਣੀ ਉਹਦਾ ਕੋਈ ਏਡਾ ਵੱਡਾ ਫਾਇਦਾ ਨਹੀਂ, ਕਿਉਂਕਿ ਲੋਕ ਭੀੜ ਦੇ ਵਿੱਚ ਆ ਕੇ ਵੀ ਆਪਣੇ ਫੋਨ ਤੇ ਰੁੱਝੇ ਹੁੰਦੇ ਆ ਵੀ ਫਲਾਣੀ ਥਾਂ ਕੀ ਹੋ ਰਿਹਾ ਤੇ ਫਲਾਣੀ ਥਾਂ ਕੀ ਹੋ ਰਿਹਾ। ਵੈਸੇ ਇਸ ਮਾਮਲੇ 'ਚ ਇੱਕ ਹੋਰ ਤਲਖ ਸੱਚ ਇਹ ਵੀ ਆ ਕਿ ਜਦੋਂ ਦੇ ਪ੍ਰਧਾਨ ਮੰਤਰੀ ਨੇ ਡਿਜੀਟਲ ਕੰਪੇਨਸ ਸ਼ੁਰੂ ਕੀਤੀਆਂ ਨੇ, ਬਾਕੀ ਪਾਰਟੀਆਂ ਲਈ ਬੜੀ ਮੁਸ਼ਕਲ ਹੋ ਗਈ ਆ। ਹੁਣ ਤੁਹਾਨੂੰ ਆਉਣਾ ਪੈਂਦਾ ਜੋ ਨੈਰੇਟਿਵ ਬਣ ਰਹੇ ਹੋਣ ਵੀ ਉਹਦੇ 'ਚ ਤੁਸੀਂ ਕੀ ਕਹਿੰਦੇ ਹੋ। ਹੁਣ ਲੋਕ ਇੱਧਰ ਉੱਧਰ ਦੀ ਗੱਲ ਨਹੀਂ ਸੁਣਦੇ, ਲੋਕ ਕਹਿੰਦੇ ਵੀ ਇਸ ਮੁੱਦੇ ਤੇ ਆਓ, ਆਹ ਅੱਜ ਚੱਲ ਰਿਹਾ, ਇਹਦੇ ਉੱਤੇ ਆਪਣਾ ਸਟੈਂਡ ਸਪਸ਼ਟ ਕਰੋ। ਪਾਰਟੀਆਂ ਨੂੰ ਸਰਵਾਈਵ ਕਰਨਾ ਬਹੁਤ ਔਖਾ ਹੋ ਗਿਆ, ਆਪਣੀ ਚਮੜੀ ਬਚਾਉਣੀ ਬੜੀ ਔਖੀ ਹੋ ਗਈ ਆ, ਲੋਕਾਂ ਦੇ ਹਾਣ ਦੀ ਅਪਰੋਚ ਲੈ ਕੇ ਆਉਣੀ ਬੜੀ ਔਖੀ ਹੋ ਗਈ ਆ, ਜਮਾ ਘਟਾਓ ਹੋ ਨਹੀਂ ਪਾ ਰਹੇ, ਤਾਂਹੀਓ ਸਾਰੇ ਵਾਰੀ ਵਾਰੀ ਐਕਸਪੋਜ਼ ਹੁੰਦੇ ਰਹਿੰਦੇ ਆ ਕਿਉਂਕਿ ਵਾਰਾਖਾਂਦੀ ਰਾਜਨੀਤੀ ਕਰਦੇ ਰਹੇ। ਹੁਣ ਲੋਕ ਕਹਿੰਦੇ ਆ ਵੀ ਸਾਡੀ ਰਾਜਨੀਤੀ ਕਰੋ, ਇੱਥੇ ਬੋਲੋ ਵੀ ਕੀ ਬੋਲਦੇ ਹੋ, ਦੱਸੋ ਤਾਂ ਅੰਮ੍ਰਿਤਪਾਲ ਤੇ ਤੁਹਾਡਾ ਕੀ ਸਟੈਂਡ ਆ, ਦੱਸੋ ਤਾਂ ਤੁਹਾਡਾ ਇਤਿਹਾਸ ਤੇ ਕੀ ਸਟੈਂਡ ਆ, ਦੱਸੋ ਤੁਹਾਡਾ ਇਹ ਜਿਹੜਾ ਬਿਸ਼ਨੋਈ ਤੇ ਕੀ ਸਟੈਂਡ ਹੈ, ਦੱਸੋ ਤੁਹਾਡਾ ਸਰਕਾਰ ਤੇ ਕੀ ਸਟੈਂਡ ਆ, ਤੇ ਫਿਰ ਉਹ ਔਖਾ ਹੋ ਜਾਂਦਾ। ਭਾਸਕਰ ਸਾਹਿਬ, ਆਪਾਂ ਅਗਲੀ ਗੱਲ ਤੇ ਚੱਲੀਏ, ਜਿਹੜਾ ਸਰਕਾਰੀ ਮੁਲਾਜ਼ਮ ਸਵੇਰੇ ਸਾਜਰੇ ਹੁਣ 5 ਵਜੇ ਉੱਠ ਕੇ ਤਿਆਰੀ ਸ਼ੁਰੂ ਕਰਿਆ ਕਰਨਗੇ, ਕਿੱਥੇ ਆਰਾਮ ਨਾਲ ਸਾਡੇ ਇੱਕ ਦੋ ਐਪੀਸੋਡ ਸੁਣ ਕੇ ਵੀ ਦੋਸਤ ਮਿੱਤਰ ਦਫ਼ਤਰਾਂ ਨੂੰ ਜਾਂਦੇ ਸੀ, ਉਹ ਤਾਂ ਬਹੁਤ ਪੰਗਾ ਆ ਗਿਆ, ਤਾਂ ਸਾਡੇ ਲਈ ਵੀ ਨੁਕਸਾਨ ਹੋ ਜਾਊਗਾ। ਆਪਣਾ ਤਾਂ ਵੈਸੇ ਹੀ ਸਵੇਰੇ ਅੱਜ ਕੱਲ੍ਹ 10 ਵਜੇ ਤੋਂ ਬਾਅਦ ਐਪੀਸੋਡ ਅਪਲੋਡ ਹੋ ਰਿਹਾ, ਤੇ ਚਲੋ ਦਫ਼ਤਰ ਜਾ ਕੇ ਪਹਿਲੀ ਚਾਹ ਨਾਲ ਜ਼ਰੂਰ ਸੁਣ ਲਿਆ ਕਰੋ। ਭਾਸਕਰ ਸਾਹਿਬ ਦੱਸਿਓ ਜ਼ਰਾ 2 ਵਜੇ ਵਾਲਾ ਇਹ ਫੰਡਾ ਕੀ ਹੈ? ਦਫ਼ਤਰਾਂ ਦੇ ਟਾਈਮ 2 ਮਈ ਤੋਂ ਚੇਂਜ ਹੋ ਰਹੇ ਨੇ, ਸਵੇਰੇ 7:30 ਵਜੇ ਤੁਸੀਂ ਦਫ਼ਤਰ ਪਹੁੰਚਣਾ ਹੈ। ਸਰਕਾਰੀ ਮੁਲਾਜ਼ਮਾਂ ਵਾਸਤੇ ਇਹ ਹੁਕਮ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੇ ਕੀਤਾ ਹੈ, 2 ਵਜੇ ਤੁਹਾਡੀ ਛੁੱਟੀ ਹੋ ਜਾਏਗੀ। ਹੁਣ ਸਰਕਾਰੀ ਮੁਲਾਜ਼ਮ ਵੀ ਟੀਚਰ ਵਰਗਾ ਕੰਮ ਕਰਨਗੇ, ਕਿਉਂਕਿ ਟਾਈਮਿੰਗ ਟੀਚਰਾਂ ਤੋਂ ਨਾਲ ਮਿਲਦੇ ਜੁਲਦੇ ਹੈਗੇ ਨੇ, ਜਿੱਦਾਂ ਸਕੂਲ ਜਾ ਰਹੀ ਹੈ, ਕਈਆਂ ਦੀ ਮੈਡਮਾਂ ਟੀਚਰ ਨੇ ਤੇ ਮੈਡਮ ਦੇ ਨਾਲ ਹੀ ਸਕੂਟਰ ਤੇ ਉਹ ਵੀ ਆਪਣੇ ਦਫ਼ਤਰ ਚਲੇ ਜਾਣਗੇ। ਪਰ ਚਲੋ ਇਹਦੇ ਵਿੱਚ ਕਈ ਦਿੱਕਤਾਂ ਵੀ ਹੈ। ਕੱਲ੍ਹ ਸੁਖਬੀਰ ਸਿੰਘ ਬਾਦਲ ਜਦ ਜਲੰਧਰ ਵਿੱਚ ਪ੍ਰੈਸ ਕਾਨਫਰੰਸ ਕਰ ਰਹੇ ਸੀ, ਉਹ ਕਹਿੰਦੇ ਸੀ ਕਿ ਆਹ ਜਿਹੜਾ ਟਾਈਮਿੰਗ ਚੇਂਜ ਕੀਤਾ ਨਾ, ਕਿਉਂਕਿ ਸਰਕਾਰ ਫੇਲ ਹੋ ਗਈ ਹੈ ਪਾਵਰ ਦਾ ਇੰਤਜ਼ਾਮ ਕਰਨ ਵਾਸਤੇ, ਇਲੈਕਟ੍ਰਿਸਿਟੀ ਦਾ ਬੰਦੋਬਸਤ ਕਰਨ ਵਾਸਤੇ, ਪਾਵਰ ਜਨਰੇਸ਼ਨ ਦੇ ਵਾਸਤੇ। ਉਹ ਜਿਹੜਾ ਸਾਡੀ ਸਰਕਾਰ ਸੀਗੀ ਪਾਵਰ ਸਰਪਲਸ ਕਰਕੇ ਗਈ ਸੀ, ਭਾਵੇਂ ਉਹਨਾਂ ਨੇ ਉਹ ਪਾਵਰ ਪਰਚੇਜ਼ ਐਗਰੀਮੈਂਟ ਜਿਹਨਾਂ ਨੂੰ ਫਾਲਟੀ ਦੱਸਿਆ ਜਾਂਦਾ ਉਹਦਾ ਜ਼ਿਕਰ ਤਾਂ ਨਹੀਂ ਕੀਤਾ, ਪਰ ਹਾਂ ਪਾਵਰ ਸਰਪਲਸ ਕਰਨ ਦੀ ਗੱਲ ਉਹ ਕੱਲ੍ਹ ਵੀ ਕਰ ਗਏ। ਪਰ ਇਹ ਜਿਹੜੀ ਸਰਕਾਰ ਹੈ ਇਹਦੇ ਕੋਲ ਪਾਵਰ ਖਰੀਦਣ ਦੇ ਵਾਸਤੇ ਵੀ ਪੈਸੇ ਨਹੀਂ ਹੈ ਤੇ ਨਾ ਹੀ ਪਾਵਰ ਜਨਰੇਸ਼ਨ ਵਾਸਤੇ ਹੈਗੇ ਹੈ, ਤੇ ਇਸ ਕਰਕੇ ਇਹ ਫੈਸਲਾ ਲਿੱਤਾ ਗਿਆ। ਇਹ ਕਦੀ ਵੀ ਨਹੀਂ ਹੋਇਆ ਕਿ ਸਵੇਰੇ 7:30 ਵਜੇ ਤੋਂ 2 ਵਜੇ ਤੱਕ ਜਿਹੜੀ ਮਹਿਲਾਵਾਂ ਹੈਗੀ ਹੈ, ਜਿਹੜੇ ਦੋਨੋਂ ਹਸਬੈਂਡ ਵਾਈਫ ਜੋਬ ਕਰਦੇ ਨੇ, ਉਹਨਾਂ ਵਾਸਤੇ ਕਿੰਨੀ ਮੁਸੀਬਤ ਹੈ। ਬੱਚਿਆਂ ਨੂੰ ਰੂਲਾ ਛੱਡ ਕੇ ਉਹ ਸਵੇਰੇ ਸਵੇਰੇ 6 ਵਜੇ ਆਪਣੇ ਘਰੋਂ ਨਿਕਲ ਜਾਣਗੇ ਤੇ ਅੱਗੇ ਚੱਲ ਕੇ ਆਪਣਾ ਘਰ ਕਿੱਦਾਂ ਚਲਾਉਣਗੇ। ਕੁਛ ਪ੍ਰੋਬਲਮ ਜੈਨੂਇਨ ਵੀ ਹੈਗੀ ਹੈ, ਪਰ 350 ਮੈਗਾਵਾਟ ਬਿਜਲੀ ਬਚਾਉਣ ਦੀ ਗੱਲ ਤੁਰ ਰਹੀ ਹੈ, ਉਹ ਬਿਜਲੀ ਬਚੇਗੀ ਕਿ ਨਹੀਂ ਬਚੇਗੀ। ਪਰ ਇਸ ਮੁੱਦੇ ਦੇ ਉੱਤੇ ਵੀ ਜਲੰਧਰ ਦੇ ਬਾਈ ਇਲੈਕਸ਼ਨ ਦੇ ਵਿੱਚ ਚਰਚਾ ਹੋਣੀ ਲਾਜ਼ਮੀ ਹੈ, ਔਰ ਮੈਨੂੰ ਲੱਗਦਾ ਕਿ ਪੋਲੀਟੀਕਲ ਪਾਰਟੀਆਂ ਇਸ ਫੈਸਲੇ ਦੇ ਬਾਰੇ 'ਚ ਵੀ ਗੱਲ ਕਰਨਗੀਆਂ। ਦੇਖੋ ਭਾਸਕਰ ਸਾਹਿਬ, ਆਪਾਂ ਪ੍ਰਧਾਨ ਮੰਤਰੀ ਵਾਲੀ ਖਬਰ ਤੇ ਲੈਣੀ ਸੀ, ਪਰ ਹੁਣ ਅੱਗੇ ਬਹੁਤ ਲੰਘ ਆਏ ਆ। ਇੰਦਰਪ੍ਰੀਤ ਜੀ ਅੱਜ ਦੇਹਰਾਦੂਨ 'ਚ ਨੇ, ਘਰ ਤੋਂ ਬਾਹਰ ਨੇ, ਮੈਂ ਵੀ ਸਟੂਡੀਓ ਤੋਂ ਬਾਹਰ ਹੈ, ਔਰ ਕੁਝ ਦਿੱਕਤਾਂ ਇੰਦਰਪ੍ਰੀਤ ਜੀ ਨੂੰ ਵੀ ਰਹੀਆਂ ਇੰਟਰਨੈਟ ਕਨੈਕਸ਼ਨ ਦੀਆਂ। ਜੇ ਤੁਹਾਨੂੰ ਕਿਧਰੇ ਕੋਈ ਕਮੀ ਪੇਸ਼ੀ ਲੱਗੇ ਦੋਸਤੋ ਤਾਂ ਦਰਕਨਾਰ ਕਰ ਦਿਓ, ਤੇ ਅਸੀਂ ਅਗਲੇ ਐਪੀਸੋਡ ਅਗਲੇ ਸੈਗਮੈਂਟ 'ਚ ਫਿਰ ਤੁਹਾਨੂੰ ਮਿਲਦੇ ਹਾਂ। ਹੁਣ ਦਿੰਦੇ ਅਸੀਂ ਇਸ ਗੱਲਬਾਤ ਨੂੰ ਵਿਰਾਮ। ਭਾਸਕਰ ਸਾਹਿਬ ਬਹੁਤ ਮਿਹਰਬਾਨੀ, ਬਹੁਤ ਧੰਨਵਾਦ। ਧੰਨਵਾਦ ਜੀ।